नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। भवानीगढ़ के नजदीकी गांव घराचों में जमीनी विवाद को लेकर किसान यूनियन और पुलिस प्रशासन हुए आमने सामने। लगभग आधा दर्जन नेताओं को किया गिरफ्तार। पठानकोट में कृषि विभाग के अधिकारियों की ओर से किसानों को किया जा रहा जागरूक। धान की फसल में कोनोविडर का प्रयोग करने के लिए किया प्रेरित। और अब हलचल विस्तार से। भवानीगढ़ के नजदीकी गांव घराचों में जमीनी विवाद को लेकर किसान यूनियन और पुलिस प्रशासन आमने सामने हो गया। इस मौके पर गांव घराचों में डीएसपी भवानीगढ़ मोहित अग्रवाल की अगुवाई में भारी पुलिस बल तैनात किया गया और पुलिस द्वारा किसान यूनियन के लगभग आधा दर्जन नेताओं को गिरफ्तार भी किया गया। गौरतलब रहे कि गांव में पंचायती जमीन पर नाजायज कब्जे को लेकर मामला गरमाया हुआ है। मिली जानकारी के मुताबिक एक परिवार की ओर से पंचायती जमीन पर कब्जे को लेकर पंचायत और भारतीय किसान यूनियन एकता उग्राह में मतभेद चल रहा है और गत दिनों किसान यूनियन ने परिवार के हक और पंचायत के खिलाफ थाने का घेराव भी किया था, जिसके बाद पुलिस ने उक्त परिवार के घर की दीवार को जेसीबी मशीन की सहायता से गिरा दिया, जिसका विरोध कर रहे किसान यूनियन उग्राह के नेताओं को पुलिस ने गिरफ्तार कर लिया, जिसको लेकर किसान यूनियन के कार्यकर्ता पुलिस की धक्केशाही के खिलाफ गांव में एकत्रित होने शुरू हो गए और गांव के बस स्टैंड पर धरना लगाकर पुलिस और पंजाब सरकार के खिलाफ नारेबाजी कर रहे हैं। संगरूर से हलचल के लिए जसवीर मान की रिपोर्ट। इत्थे दी सरकार ने पुलिस दे जबर दे नाल एक मजदूर परिवार का घर ढा के उदे मतलब बेघर किया जा रहा। उस मजदूर परिवार नूं उदे संबंध दे विच अज भारतीय किसान यूनियन एकता उग्राह वालों यह प्रोटेस्ट किया जा रहा है। इसका विरोध किया जा रहा है क्योंकि सरकारां यह बहुत चिर तो जबर कर लगियां हैं, लोगों के घर ढाउन लगे ने। पहला खड़ियाली दे विच देखा तो तरंजी खेड़े दे उत्थे एक किसान का घर ढाउंदी सी, हालांकि यह जिहड़ा सरपंच ने इहनूं वंड के दित्ती हुई जगह इत्थे जिहड़े पिछला जो 30 साल पुरानी गल हैगी, उस समय के सरपंच ने इस जगह के बदल मतलब दिता हुआ इहनूं जत्था हैगा, पर अज की जिहड़ी सरकार है इत्थे दा सरपंच है इत्थे दा गुरमेल सिंह घराचों ते इत्थे दा OSD हैगा राजवीर सिंह, वह मतलब आपकी गुंडागर्दी दिखाते हुए ये घर ढहा के इत्थे कहिंदे वी असीं सरकारी कोई संस्था बनाउणी हैगी वह लगे हुए ने। हालांकि बहुत जगह पई आ, बहुत पंचायती जमीन हैगी घराचों के जिथे मर्जी कुछ बना सकते हैं, पर यह सरकार आपके जिहड़े असली रूप दे विच आई है। जिहड़ा कहिंदे सीगे वी असीं इह गरीबां दी सरकार है, जिहड़ी इह नारा दे के आई वी महल्लियां दे विचों सरकार चलूगी, अज उही इह गरीबां दे घर ढहाउण लगी है सरकार। इस करके उहदा असीं विरोध कर रहे हैं। हरजीत सिंह जी, जिवें गल करदे क्योंकि एक परिवार कोले पंचायती जमीन आ जां होर वी पिंड दे आले दुआले घरां दे कोले वी पंचायती जमीन हो सकदी है, की लगदा तुहानूं कोई इत्थे कोई ਪੱਖਪਾਤ ਵਾਲਾ ਸਿਸਟਮ ਹੈ ਜਾਂ ਨਹੀਂ? ਬਿਲਕੁਲ ਪੱਖਪਾਤ ਦਾ ਸਿਸਟਮ ਹੈਗਾ, ਉਹ ਜਥੇਬੰਦੀ ਦੇ ਵਿੱਚ ਬੰਦਾ ਕੰਮ ਕਰਦਾ, ਉਹਦਾ ਵਿਰੋਧ ਕਰਕੇ ਇਹ ਮਤਲਬ ਤਾਂ ਕਰਕੇ ਇਹਦਾ ਇਕੱਲੇ ਦਾ ਘਟ ਆਉਂਦੇ ਨੇ। ਘਰਾਚੋਂ ਦੇ ਵਿੱਚ ਤਾਂ ਬਹੁਤ ਲੋਕਾਂ ਨੇ ਦੱਬੀ ਹੋਈ ਜਗ੍ਹਾ, ਘਰਾਚੋਂ ਦੇ ਗੁਰਮੇਲ ਸਰਪੰਚ ਨੇ ਆਪ ਟੋਭਾ ਬੰਦ ਕਰਾ ਕੇ ਉਹਦੇ ਵਿੱਚ ਉੱਥੇ ਪਾਰਕ ਬਣਾਇਆ ਗਿਆ ਹੈਗਾ ਜਿੱਥੇ ਟੋਭੇ ਖਾਲੀ ਕਰਾਉਣ ਦੇ, ਅੱਜ ਇਹ ਮਤਲਬ ਡੌਂਡੀ ਪੱਟਰੇ ਨੇ ਵੀ ਟੋਭੇ ਖਾਲੀ ਕਰਾ ਦਈਏ, ਅਸੀਂ ਟੋਭਿਆਂ ਦੇ ਵਿੱਚ ਪਾਣੀ ਜਾਊਗਾ ਉਹ ਰੀਚਾਰਜ ਕਰਨਾ, ਕਹਿੰਦੇ ਇਸੇ ਗੁਰਮੇਲ ਸਰਪੰਚ ਨੇ। ਤੁਸੀਂ ਦੇਖ ਲਓ ਨਾਲ ਲੱਗਦਾ ਟੋਭਾ ਹੈਗਾ, ਉਹ ਟੋਭਾ ਪੂਰਾ ਭਰਤ ਪਾ ਕੇ ਉਹਦੇ ਵਿੱਚ ਉੱਥੇ ਪਾਰਕ ਲਾ ਕੇ ਆਪਦੀ ਜਾਣ 'ਚ ਖੁਸ਼ਹਾਲੀ ਪੈਦਾ ਕਰਦੇ ਨੇ। ਇਸ ਕਰਕੇ ਇਹ ਸਿਰਫ ਦੋਗਲੀ ਨੀਤੀ ਖੇਲਦੇ ਨੇ ਅਤੇ ਵਿਰੋਧੀਆਂ ਦੇ ਜਿਹੜੇ ਇਹਨਾਂ ਦੇ ਵਿਰੋਧੀ ਨੇ ਉਹਨਾਂ ਦੇ ਨਾਲ ਮਤਲਬ ਖਹਿਬਾਜ਼ੀ ਕਰਦੇ ਨੇ, ਤਾਂ ਕਰਕੇ ਘਾਟਾ ਹੈ ਰਹੇ ਨੇ। ਅੱਜ ਜਿਵੇਂ ਗੱਲ ਕਰਦੇ ਹਾਂ, ਸਵੇਰੇ 6 ਵਜੇ ਖਿੱਚ ਧੂ ਵੀ ਹੋਈ ਹੈ ਪ੍ਰਸ਼ਾਸਨ ਵੱਲੋਂ ਅਤੇ ਜਿਹੜੇ ਤੁਹਾਡੇ ਕਿਸਾਨ ਆਗੂ ਨੇ ਉਹ ਵੀ ਪੁਲਿਸ ਵੱਲੋਂ ਚੱਕੇ ਗਏ ਨੇ, ਕੀ ਸੰਘਰਸ਼ ਰਹੂਗਾ, ਕਿੱਦਾਂ ਦਾ ਮਾਹੌਲ ਆ ਜਿਹੜਾ ਇੱਥੇ ਬਣਿਆ? ਜਦੋਂ ਸਵੇਰੇ ਸ਼ੁਰੂਆਤ ਦੇ ਵਿੱਚ ਸਾਡੇ ਆਗੂਆਂ ਨੂੰ ਥੋੜ੍ਹੇ ਆਗੂ ਨੂੰ ਪਤਾ ਹੀ ਲੱਗੀ ਇਸ ਗੱਲ ਦੀ, ਉਸੇ ਟਾਈਮ ਵਿਰੋਧ ਕਰਨ ਪਹੁੰਚੇ ਸਾਡੇ ਮਨਜੀਤ ਸਿੰਘ ਘਰਾਚੋਂ, ਜਸਵੀਰ ਗੱਗੜਪੁਰ, ਬਲਵਿੰਦਰ ਘਨੌੜ ਜੱਟਾਂ ਅਤੇ ਜਗਤਾਰ ਸਿੰਘ ਲੱਡੀ, ਇਹ ਜਦੋਂ ਪਹੁੰਚੇ ਨੇ ਵਿਰੋਧ ਕਰਨ, ਪੁਲਿਸ ਵੱਡੀ ਫੋਰਸ ਸੀਗੀ ਪੁਲਿਸ ਦੀ, ਪੁਲਿਸ ਨੇ ਚੱਕ ਕੇ ਮਤਲਬ ਧੱਕਾ ਮੁੱਕੀ ਕਰੀ ਆ ਉਹਨਾਂ ਦੇ, ਕੁੱਟਮਾਰ ਵੀ ਕਰੀ ਆ ਉਹਨਾਂ ਦੇ ਨਾਲ ਅਤੇ ਚੱਕ ਕੇ ਉਹਨਾਂ ਨੂੰ ਮਤਲਬ ਗੱਡੀਆਂ ਦੇ ਵਿੱਚ ਸੁੱਟ ਕੇ, ਅੱਜ ਦੇ ਟਾਈਮ ਐਂ ਨਹੀਂ ਪਤਾ ਵੀ ਕਿੱਥੇ ਉਹ ਲੈ ਕੇ ਗਏ ਨੇ, ਹਜੇ ਤੱਕ ਉਹ ਸਾਡੇ ਆਗੂ ਛੱਡੇ ਨਹੀਂ ਗਏ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਅਗਲਾ ਪ੍ਰੋਗਰਾਮ, ਅਜੇ ਅਗਲੀ ਰਣਨੀਤੀ ਅਸੀਂ ਜ਼ਿਲ੍ਹੇ ਦੇ ਵਿੱਚ ਸਾਡੀ ਟੀਮ ਨਾਲ ਚੱਲ ਰਹੀ ਹੈਗੀ, ਅਗਲੀ ਰਣਨੀਤੀ ਕੀ ਆਊਗੀ ਤਾਂ ਅਸੀਂ ਅੱਖ ਲੱਖ ਸਕਦੇ। ਇਹ ਜਿਹੜਾ ਘਰਾਚੋਂ ਦਾ ਮੈਟਰ ਹੈ, ਕਈ ਦਿਨਾਂ ਦਾ ਜਾਨੀ ਲਗਭਗ ਚੱਲ ਰਿਹਾ ਸੀ, ਇਸ ਦੇ ਵਿੱਚ ਜਿਹੜਾ ਇੱਕ ਗਰੀਬ ਪਰਿਵਾਰ ਹੈ ਜਿਹਨੂੰ ਜਾਨੀ ਪਿਛਲੇ 50-40 ਸਾਲਾਂ ਤੋਂ ਇੱਕ ਸਰਪੰਚ ਨੇ ਕੁਛ ਥਾਂ ਉਹ ਆਪਦੇ ਉਹਦੇ ਨਿੱਜੀ ਥਾਂ ਦੇ ਬਦਲੇ ਇਹਨੂੰ ਥਾਂ ਉਰੇ ਦਿੱਤਾ ਗਿਆ, ਜਾਨੀ ਫਿਰ ਵੀ ਜਿਹੜੀ ਅੱਡੇ ਵਾਲੀ ਕੰਧ ਤੀ ਇਹਦੀ ਉੱਪਰ ਕੱਢੀ ਹੋਈ, ਇਸ ਪਰਿਵਾਰ ਨੂੰ ਜਦੋਂ ਕਿਹਾ ਗਿਆ ਨੇ 4 ਫੁੱਟ ਢਾ ਕੇ ਹੋਰ ਪਿੱਛੇ ਕਰ ਲਈ ਵੀ ਚੱਲ ਜੇ ਤੁਹਾਨੂੰ ਦਿੱਕਤ ਲੱਗਦੀ ਹੈ ਮੈਂ ਪਿੱਛੇ ਕਰ ਲੈਣਾ, ਹਾਲਾਂਕਿ ਫਿਰ ਵੀ ਜਿਹੜਾ ਇੱਥੋਂ ਦਾ ਭਗਵੰਤ ਮਾਨ ਜੀ ਦਾ ਉਹ SDO ਹੈ ਅਤੇ ਇੱਕ ਗੁਰਮੇਲ ਸਿੰਘ ਹੈ, ਜਾਨੀ ਇਹਨਾਂ ਨੇ ਗੁੰਡਾਗਰਦੀ ਵਾਲਾ ਕੰਮ
जमा एंड धक्के सही एक दिन पहला थोड़े दिन पहला ये परिवार के जिहड़ा बच्चा है मुंडे नूं उत्थे थाने बुलाया भी तू रे आ भाई तेरे नाल गलबात करनी है भी जिहड़ा थां है तू छड़ दे। दूजे पासे दे परिवार दे मैंबर चकाते पुलिस वालियां नूं, वो कहिंदा भी एक पासे तुसीं मेरे नाल गलबात कर रहे हो दूजे पासे तुसीं मेरे बच्चे परिवार नूं जिहड़ा उह थाणियां दे विच चका रहे हो, जानी कहिंदे उह छड़ा देंगे तेरे बंदे पर तू जिहड़ा इह थां है छड़ दे। पर यह एड्डी गल नहीं थी, चार फुट के इन्हों का एड्डा वड्डा कोई काम नहीं खड़िया थी भी ये चार फुट थां दे नाल कोई पंचायत का निजी काम खड़िया हुंदा है, जानी ये निजी रंजस है एक कहनी होवे इस सरपंच का इस एस डी ओ का जिहड़ा है ओ एस डी ओ है, जानी इहदा उरे बहुत जिहड़ी सियामलाट है रकवाई हुई है, जानी हालांकि कई जगह पर सानू ये भी पता लगे है भी इन्हें वर्क साहब भी खिलवाई हुई है कह के, क्योंकि वह उहदे आपदे बंदे है जिहड़े आपदे बंदे गुरमेल सिंह दे है जां उह राजवीर दे है, जानी उन्हां नूं तां कह रख्या भी जिन्नी मर्जी सियामलाट रोक लो तुहाडे तों नहीं कोई छड़ाउंदा क्योंकि असीं साडी सरकार है, पर जिहड़े गरीब परिवार है जिहड़ा उहदे उल्ट जानी उन्हां तों भुगत रिहा जथेबंदी नाल जुड़िया होया उहदे नाल जबरदस्ती हो रही है धक्केशाही हो रही है, ये धक्केशाही दे खिलाफ़ असीं डट के खड़ांगे, असीं इहदी जानी पूरी छानबीन करके जिन्ना भी होया असीं वध तों वध अंदोलन जिहड़ा लड़ांगे, जानी हर हालत जिहड़ा गरीब परिवार है उहनूं साफ दबा के रहांगे, यह धक्केशाही असीं किसी भी कीमत ते असीं भगवंत मान जी नूं भी कहना चाहुंदे आ इह जे बंदिआं नूं आपदिआं नूं नत्थ पा ले जे अगर नत्थ ना पाई आउण वाले दिनां दे विच जिहड़े दे छिट्टिआ उह बहुत गलत निकलणगे। साडे घट्टो घट्ट जानी सानूं जिहड़ा पता लग्गिआ जे पूर्ण नहीं पता 5-6 आगू है कुछ वर्कर है साडे जिन्हां नूं तड़के इह जबरदस्ती धक्के लगे आ उहनां नूं कुटमार भी कीती है धक्केशाही भी करवाई है, इहनां ने हले तक आपदे बंदिआं नूं खड़ा के जानी विरोध दे विच जानी जथेबंदी नाल लड़ाउण वास्ते भेड कराउण वास्ते वह भी इन्हां दी पूरी ब्यौतबंदी थी पूरी प्लैन थी वह असी किसी भी कीमत ते इन्हां दी कामयाब नहीं होण देवांगे, असी पूरे प्लैन नाल पूरे तरीके नाल लड़ांगे ते इह लड़ाई जित के रहांगे। जिहड़ी इत्थे गल लड़ाई जा रही है भी घर तोड़िया जा रहा है, घर कोई नहीं, बस स्टैंड की जगह से सिर्फ पंचायत वालों की सफाई करेगी उत्थे बस स्टैंड की उस तरह ही करनी है। ਕਿੰਨੀ ਜਗ੍ਹਾ ਦਾ ਰੌਲਾ ਹੈ ਟੋਟਲ? ਉਹ ਹੋ ਗਈ ਸਾਰੀ 5-5 ਫੁੱਟ ਦਾ ਰੌਲਾ ਹੀ ਹੈ, ਕੁੱਲ 5 ਫੁੱਟ 5 ਫੁੱਟ 5-6 ਫੁੱਟ ਦੀ ਜਗ੍ਹਾ ਜੋ ਕਿ ਬੱਸ ਸਟੈਂਡ ਲਈ ਰੱਖੀ ਹੋਈ ਸੀ, ਘਰ ਉਹ ਜੋ ਬੰਦਿਆਂ ਨੇ ਐਲੀਗੇਸ਼ਨ ਲਾ ਰਹੇ ਨੇ ਵੀ ਸਾਡਾ ਘਰ ਤੁਰਦਾ ਘਰ ਕੋਈ ਤੁਰਿਆ ਉਸ ਟਾਈਮ ਬੜਾ ਹੀ ਉੱਥੇ ਜਿਹੜੀ ਜਿੱਥੇ ਰਹਿਸ਼ ਆ ਉਹਨਾਂ ਦੀ ਕੋਈ ਇੱਦਾਂ ਦਾ ਵੀ ਮਸਲਾ ਹੈ ਕਿ ਪਹਿਲਾਂ ਕੋਈ 40-50 ਸਾਲ ਪਹਿਲਾਂ ਕੋਈ ਪ੍ਰਸੈਨੀ ਕੌਰ ਦੀ ਸਰਪੰਚ ਸੀਗੀ ਉਹਦੇ ਕੋਲ ਤਬਾਦਲੇ 'ਚ ਜਗ੍ਹਾ ਦਿੱਤੀ ਗਈ ਹੈ? ਨਹੀਂ ਕੋਈ ਇਹੋ ਜਿਹਾ ਮੇਰੀ ਧਿਆਨ 'ਚ ਨਹੀਂ ਮਸਲਾ ਹੈ ਜੀ, ਇਹ ਕਾਗਜ਼ ਵਗੈਰਾ ਨਾ ਤਬਾਦਲਾ ਕੋਈ ਕਾਗਜ਼ ਪੇਸ਼ ਨਹੀਂ ਕੀਤਾ ਆਪਣੇ ਕੋਲ। ਅਤੇ ਹੁਣ ਜਿਹੜਾ ਤੁਸੀਂ ਕਹਿ ਰਹੇ ਹੋ 5 ਫੁੱਟ ਦਾ, ਕੀ ਉਹਨਾਂ ਨੇ 4 ਫੁੱਟ ਕਹਿ ਰਿਹਾ ਵੀ 4 ਫੁੱਟ ਅਸੀਂ ਕੰਧ ਪਿੱਛੇ ਹਟਾਤੀ ਹੈ? ਹਾਂਜੀ ਨਹੀਂ ਕੰਧ ਵਾਲਾ ਤਾਂ ਮਸਲਾ ਹੀ ਨਹੀਂ ਉੱਥੇ ਤਾਂ, ਉਹ ਤਾਂ ਜਗ੍ਹਾ ਪਈ ਸੀ ਪੰਚਾਇਤ ਦੀ ਉਹ ਸਫਾਈ ਕਰਾਈ ਆ ਬਸ ਆਪਾਂ ਨੇ। ਅੱਛਾ ਹਾਂ ਉਹ ਜਗ੍ਹਾ ਸਾਫ਼ ਕਰਾਤੀ ਬਸ ਸਟੈਂਡ ਬਣਾਉਣ ਲਈ, ਕਿਉਂਕਿ ਜਿਹੜਾ ਬੱਸ ਸਟੈਂਡ ਹੈ ਨਾ ਪਿੰਡ ਦਾ ਉਹ ਖੁੱਲ੍ਹਾ ਬਣ ਜਾਵੇ ਲੋਕਾਂ ਨੂੰ ਸਹੂਲਤਾਂ ਮਿਲਣ। ਕੋਈ ਇੱਥੇ ਬੱਸ ਸਟੈਂਡ ਪਹਿਲਾਂ ਹੈ ਨਹੀਂ ਇੱਥੇ ਘਰਾਚੋਂ ਦੇ ਵਿੱਚ? ਨਹੀਂ ਬੱਸ ਸਟੈਂਡ ਹੈ ਉਸ ਦੇ ਨਾਲ ਜਗ੍ਹਾ ਖਾਲੀ ਪਈ ਸੀ, ਇਹ ਪੰਚਾਇਤ ਇਹ ਚਾਹੁੰਦੇ ਥੋੜ੍ਹਾ ਜਿਹਾ ਹੋਰ ਵਾਧਾ ਕੀਤਾ ਜਾਵੇ ਇਹਦੇ ਵਿੱਚ ਵਧਾਈ ਜਾਵੇ ਜੋ ਲੋਕਾਂ ਦੀ ਗੈਦਰਿੰਗ ਥੋੜ੍ਹੀ ਵੱਧ ਸਕੇ। ਦੇਖੋ ਘਰਾਚੋਂ ਪਿੰਡ ਦੇ ਵਿੱਚ ਬੱਸ ਸਟੈਂਡ ਬਣਿਆ ਸੀ ਜਿੱਥੇ 10-12 ਪਿੰਡਾਂ ਦੇ ਲੋਕ ਆ ਕੇ ਲੜਕੀਆਂ ਵੀ ਖੜਦੀਆਂ ਨੇ ਅਤੇ ਉੱਥੋਂ ਬੱਸ ਚੜ੍ਹਦੇ ਨੇ, ਮੀਂਹ ਦਾ ਮੌਸਮ ਹੋਵੇ ਚਾਹੇ ਧੁੱਪ ਦਾ ਹੋਵੇ ਇੱਥੇ ਠਹਿਰਾਓ ਹੁੰਦਾ ਸੀ, ਪਰ ਇਹ ਹੁਣ ਬੱਸ ਸਟੈਂਡ ਕਾਫੀ ਨੀਵਾਂ ਹੋ ਗਿਆ ਸੀ ਜਿਸ ਨੂੰ ਪੰਚਾਇਤ ਵੱਲੋਂ ਢਾਹ ਕੇ ਉੱਚਾ ਚੱਕਿਆ ਜਾ ਰਿਹਾ ਸੀ, ਪਰ ਕੁਝ ਲੋਕਾਂ ਵੱਲੋਂ ਇੱਥੋਂ ਨਾਲ ਦੇ ਲੋਕਾਂ ਵੱਲੋਂ ਜਿਸ ਦੀ ਜਗ੍ਹਾ ਸਿਰਫ ਇੱਕ ਰੂੜੀਆਂ ਜਿੰਨੀਆਂ 3 ਮਰਲੇ ਸੀਗੀ ਉਹਨਾਂ ਵੱਲੋਂ ਪਹਿਲਾਂ ਵੀ ਉਰੇ ਕੋਠੀਆਂ ਨਜਾਇਜ਼ ਪਾਈਆਂ ਗਈਆਂ ਨੇ, ਹਾਈ ਕੋਰਟ ਦੇ ਵਿੱਚ 1992 ਦੇ ਵਿੱਚ ਪੰਚਾਇਤ ਦੇ ਵਿਰੁੱਧ ਕੇਸ ਹਾਰੇ ਨੇਗੇ, ਪਰ ਪੰਚਾਇਤ ਵੱਲੋਂ ਫਿਰ ਵੀ ਉਹਨਾਂ ਦੀ ਕਿਸੇ ਕੋਠੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾ ਰਿਹਾ, ਜੋ ਸਿਰਫ ਆਪਦੀ ਜਗ੍ਹਾ ਸੀ ਉਸ 'ਤੇ ਦੁਬਾਰਾ ਉੱਚਾ ਜਾ ਕੇ ਕੰਸਟਰਕਸ਼ਨ ਕੀਤੀ ਜਾ ਰਹੀ ਸੀ, ਬੱਸ ਸਟੈਂਡ ਨੂੰ ਉੱਚਾ ਚੱਕਿਆ ਜਾ ਰਿਹਾ ਸੀ, ਪਰ ਉਹਨਾਂ ਲੋਕਾਂ ਵੱਲੋਂ ਹੁਣ ਬੱਸ ਸਟੈਂਡ 'ਤੇ ਕਬਜ਼ਾ ਕੀਤਾ ਜਾ ਰਿਹਾ ਸੀ ਅਤੇ ਕੁਛ ਕੁ 1-2 ਬੰਦਿਆਂ ਵੱਲੋਂ ਯੂਨੀਅਨ ਨੂੰ ਗੁੰਮਰਾਹ ਕੀਤਾ ਗਿਆ ਵੀ ਇੱਥੇ ਘਾਟਾ ਇਹ ਜਾ ਰਹੇ ਨੇਗੇ, ਜਿਸ ਕਾਰਨ ਯੂਨੀਅਨ ਨੂੰ ਪਤਾ ਨਹੀਂ ਸੀ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ, ਜਦੋਂ ਕਿ ਪੂਰਾ ਪਿੰਡ ਸਾਡੇ ਨਾਲ ਆਲੇ ਦੁਆਲੇ ਦੇ ਕਈ ਪਿੰਡ ਸਾਡੇ ਨਾਲ ਨੇ, ਸਾਰੀਆਂ ਯੂਨੀਅਨਾਂ ਜਿੰਨੇ ਕਿਸਾਨ ਯੂਨੀਅਨ ਨੇ ਉਹ ਪਿੰਡ ਦੇ ਨਾਲ ਖੜੇ। ਕਿਸੇ ਤਰ੍ਹਾਂ ਦੀ ਕੋਈ ਸੰਤੁਸ਼ਟ ਨਹੀਂ ਕਰਾਇਆ ਗਿਆ ਪਰਿਵਾਰ ਨੂੰ ਕਿ ਜਿਹੜੀ ਤੁਹਾਡੀ ਗੱਲਬਾਤ ਹੈ? ਦੇਖੋ ਪਰਿਵਾਰ ਨੂੰ ਬੁਲਾਇਆ ਗਿਆ ਸੀਗਾ, ਉਸ ਤੋਂ ਬਾਅਦ ਨੋਟਿਸ ਵੀ ਕਢਵਾਏ ਗਏ ਜਦੋਂ ਕਿ ਪਰਿਵਾਰ ਨੇ ਪਹਿਲਾਂ ਵੀ ਕਾਫੀ ਜਗ੍ਹਾ ਦੱਬੀ ਹੋਈ ਹੈਗੀ, 2 ਕੋਠੀਆਂ ਦੀ ਜਗ੍ਹਾ ਦੱਬੀ ਹੋਈ ਹੈਗੀ ਅਤੇ ਹੁਣ ਅੱਗੇ ਕਰੋੜਾਂ ਦੀ, ਕਿਉਂਕਿ ਇੱਥੇ ਪ੍ਰੋਪਰਟੀ ਆ ਜਿਹੜੀ ਸਾਡੇ ਕਰੋੜਾਂ ਰੁਪਏ ਦੀ ਪ੍ਰੋਪਰਟੀ ਆ, ਹੁਣ ਤੁਹਾਨੂੰ ਪਤਾ ਵੀ ਲਾਲਚ ਹੁੰਦੀ ਹੈ, ਜਿਹਨੇ ਪਹਿਲਾਂ ਵੀ ਜਿਵੇਂ ਜਗ੍ਹਾ ਦੱਬੀਆਂ ਹੋਣ ਉਹਨਾਂ ਨੂੰ ਤਾਂ ਲਾਲਚ ਹੁੰਦਾ ਵੀ ਜੇ ਹੋਰ ਦਾ ਵੱਜੇ। ਮੇਲ ਸਿੰਘ ਜੀ, ਇੱਥੇ ਬੱਸ ਸਟੈਂਡ ਪਹਿਲਾਂ ਹੈ ਨਹੀਂ ਘਰਾਚੋਂ ਪਿੰਡ ਤੋਂ? ਦੇਖੋ ਇੱਥੇ ਹੈਗਾ ਸੀ, ਉਹ ਕਾਫੀ ਜ਼ਿਆਦਾ ਨੀਵਾਂ ਹੋ ਗਿਆ ਸੀਗਾ, ਅੰਦਰ ਵੜਨਾ
ਮੁਸ਼ਕਲ ਹੋ ਗਿਆ ਸੀਗਾ ਤਾਂ ਕਰਕੇ ਇਸ ਨੂੰ ਉੱਚਾ ਚੱਕਿਆ ਜਾ ਰਿਹਾ ਜਿਹੜਾ ਇੱਕ ਬੱਸ ਸਟੈਂਡ ਇੱਥੇ ਭਗਵੰਤ ਮਾਨ ਵੱਲੋਂ MP ਉਹਦੇ ਵਿੱਚ ਉਹ ਦੂਸਰੀ ਸਾਈਡ ਸੀ ਇਹ ਉਸ ਦੇ ਆਪੋਜ਼ਿਟ ਸਾਈਡ ਵਾਲਾ ਬੱਸ ਸਟੈਂਡ ਹੁਣ ਕੀ ਲੱਗਦਾ ਜੀ ਮਸਲਾ ਕਿਵੇਂ ਸੁਲਝੂਗਾ ਦੇਖੋ ਅਸੀਂ ਜੂਨੀਅਰ ਨੂੰ ਆਪਦੇ ਤੱਥ ਰੱਖਾਂਗੇ ਸਾਰੇ ਉਹਨਾਂ ਨੂੰ ਮੌਕਾ ਦਿਖਾਵਾਂਗੇ ਅਤੇ ਇਸ ਦਾ ਸਾਨੂੰ ਯਕੀਨ ਆ ਵੀ ਇਹਦਾ ਮਸਲਾ ਹੱਲ ਹੋ ਜੂ ਜਿਹੜਾ ਰਕਬਾ ਉਰੇ ਇਹ 319/1 ਅਤੇ 319/2 ਦੋ ਰਕਬੇ ਨੇ 319/1 ਇਹਨਾਂ ਦੀ ਮਾਲਕਾਂ ਦੀ ਖੁਦ ਮਾਲਕੀ ਆ ਤਿੰਨ ਮਰਲਿਆਂ ਦੀ 319/2 ਆ ਇੱਕ ਨਾਲ ਦੋ ਮਰਲੇ ਇੱਕ ਮਰਲੇ ਦਾ ਜਿਹੜਾ ਕਿ ਤਕਰੀਬਨ 12.5 ਵਿਸਵੇ ਜਗ੍ਹਾ 12.5 ਵਿਸਵੇ ਦੇ ਵਿੱਚ ਇਹਨਾਂ ਕੋਲ ਚਲੋ ਪਹਿਲਾਂ ਵੀ ਨਜਾਇਜ਼ ਕਬਜ਼ਾ ਦੀ ਕਰ ਰੱਖਿਆ ਦੀ ਕੋਈ ਗੱਲ ਨਹੀਂ ਪਰ ਇੱਥੇ ਮੌਕੇ 'ਤੇ ਜੋ ਬੱਸ ਸਟੈਂਡ ਸੀ ਉਹ ਪੰਚਾਇਤ ਨੇ ਮਤਾ ਪਾਇਆ ਵੀ ਇਸ ਜਗ੍ਹਾ ਨੂੰ ਨਵਾਂ ਅਪਗ੍ਰੇਡ ਕੀਤਾ ਜਾਵੇ ਅਪਗ੍ਰੇਡ ਕਰਨ ਦੇ ਵਿੱਚ ਜਦੋਂ ਨਿਸ਼ਾਨਦੇਹੀ ਹੋਈ ਇਹਨਾਂ ਨੂੰ ਅਸੀਂ ਆਖਿਆ ਵੀ ਤੁਹਾਡੀਆਂ ਕੋਠੀਆਂ ਨਹੀਂ ਢਾਉਂਦੇ ਬਿਲਕੁਲ ਨਹੀਂ ਢਾਉਣੀਆਂ ਕਿਉਂਕਿ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਕਿਸੇ ਦਾ ਵੀ ਰਹਿਸੀ ਮਕਾਨ ਨਹੀਂ ਢਾਉਣਾ ਪਰ ਜੋ ਅਸੀਂ ਕਿਹਾ ਵੀ ਇਹਨਾਂ ਨੂੰ ਵੀ ਸਾਡੀ ਜੋ ਕੁਛ ਪੰਚਾਇਤ ਦੀ ਜਗ੍ਹਾ ਜੇ ਇੱਧਰ ਉੱਧਰ ਆਈ ਤਾਂ ਉਹ ਤੁਹਾਨੂੰ ਢਾਉਣੀ ਪੈਣੀ ਹੈ ਤਕਰੀਬਨ ਇਹਨਾਂ ਦੀ 4-5 ਫੁੱਟ ਇਹਨਾਂ ਦੀ ਡੈਮੇਜ ਦੁਕਾਨਾਂ ਨੇ ਦੁਕਾਨਾਂ ਢਹੀਆਂ ਪਈਆਂ ਨੇ ਉਸ ਦੁਕਾਨਾਂ ਵਿੱਚ ਸਾਡੀ 4-5 ਫੁੱਟ ਪੰਚਾਇਤ ਦੀ ਜਗ੍ਹਾ ਆਈ ਸੀ ਅਸੀਂ ਇਹਨਾਂ ਨੂੰ ਕਿਹਾ ਵੀ ਇਹ ਛੱਡ ਦੋਗੇ ਠੀਕ ਹੈ ਪਰ ਬਾਅਦ ਦੇ ਵਿੱਚ ਪੰਚਾਇਤ ਨਾਲ ਪਤਾ ਨਹੀਂ ਕੀ ਹੋਇਆ ਰਾਬਤਾ ਹੋਇਆ ਇਹਨਾਂ ਨੇ ਨਹੀਂ ਕੀਤਾ ਰਾਤੋ ਰਾਤ ਹੀ ਇਹਨਾਂ ਨੇ ਨਜਾਇਜ਼ ਕਬਜ਼ਾ ਕਰਕੇ ਦਿਨ ਦੇ ਵਿੱਚ ਸੰਡੇ ਦਾ ਐਤਵਾਰ ਦਾ ਦਿਨ ਲੈ ਕੇ ਛੁੱਟੀ ਵਾਲਾ ਦਿਨ ਲੈ ਕੇ ਨਜਾਇਜ਼ ਕਬਜ਼ਾ ਕਰ ਲਿਆ ਚਲੋ ਪੰਚਾਇਤ ਨਾਲ ਇਹਨਾਂ ਦੀ ਰਾਬਤਾ ਨਹੀਂ ਹੋਇਆ ਐਗਰੀਮੈਂਟ ਨਹੀਂ ਹੋਇਆ ਇਸ ਕਰਕੇ ਪੰਚਾਇਤ ਨੇ ਹੁਣ ਆਪਣਾ ਮਤਾ ਪਾ ਕੇ ਬਰੰਟ ਕਬਜ਼ਾ ਲੈ ਕੇ ਅੱਜ ਬਰੰਟ ਕਬਜ਼ਾ ਕਰਵਾਇਆ ਨਹੀਂ ਪਤਾ ਨਹੀਂ ਕੀ ਕਾਰਨ ਹੈ ਜੀ ਲੋਕਾਂ ਨੂੰ ਉਹ ਗ੍ਰਾਹਕ ਜਥੇਬੰਦੀ ਨੇ ਕੁਝ ਪਤਵੰਦੇ ਸੱਜਣ ਨੇ ਜਿਹੜੇ ਮੈਂਬਰ ਨੇ ਉਹਨਾਂ ਨੇ ਇਹਨਾਂ ਨੂੰ ਗੁੰਮਰਾਹ ਕੀਤਾ ਜਾਂ ਇਹਨਾਂ ਨੇ ਗ੍ਰਾਹਕ ਗਰੁੱਪ ਦੇ ਜਿਹੜੇ ਮੈਂਬਰ ਨੇ ਕਿਸਾਨ ਜਥੇਬੰਦੀ ਦੇ ਬਹੁਤ ਹੀ ਸੂਝਵਾਨ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਅਸੀਂ ਇਹਨਾਂ ਨੂੰ ਪਹਿਲੇ ਕਹਿ ਚੁੱਕੇ ਵੀ ਤੁਹਾਡੀਆਂ ਕੋਠੀਆਂ ਦਾ ਜੋ ਰਹਿਸੀ ਮਕਾਨ ਹੈ ਉਹ ਨਹੀਂ ਢਾਇਆ ਜਾਊਗਾ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਇਹ ਜ਼ਰੂਰੀ ਹੈ ਵੀ ਰਹਿਸੀ ਮਕਾਨ ਨਹੀਂ ਢਾਉਣਾ ਅਸੀਂ ਖੁਦ ਮੰਨਦੇ ਹਾਂ ਵੀ ਰਹਿਸੀ ਮਕਾਨ ਕਿਸੇ ਦਾ ਨਾ ਢਾਇਆ ਜਾਵੇ ਜੋ ਵੀ ਹਾਈ ਕੋਰਟ ਦੇ ਆਰਡਰ ਨੇ ਜਾਂ ਸੁਪਰੀਮ ਕੋਰਟ ਦੇ ਆਰਡਰ ਨੇ ਜੇ ਕੱਲ੍ਹ ਨੂੰ ਜੇ ਕੋਈ ਪੈਸਾ ਖਰਚਾ ਪੈਂਦਾ ਤਾਂ ਸਰਕਾਰ ਦੇ ਹੁਕਮਾਂ ਅਨੁਸਾਰ ਖਰਚਾ ਭਰਾਇਆ ਜਾਊਗਾ ਰਹਿਸੀ ਮਕਾਨ ਦਾ ਕਿਸੇ ਦਾ ਨਹੀਂ ਢਾਇਆ ਜਾਂਦਾ ਤਕਰੀਬਨ ਜੋ ਇਹਨਾਂ ਨੇ ਕਬਜ਼ਾ ਕੀਤਾ ਅਤੇ ਅੱਜ ਪੰਚਾਇਤ ਨੇ ਕਬਜ਼ਾ ਲਿਆ ਉਹ ਦੇਖ ਨੂੰ 5 ਫੁੱਟ ਇੱਧਰੋਂ ਚੌੜਾ ਸੀ ਅਤੇ 10 ਫੁੱਟ ਇੱਧਰੋਂ ਚੌੜਾ ਸੀ ਬਸ ਇੰਨੇ ਜਗ੍ਹਾ ਦਾ ਕਿਉਂਕਿ ਬੱਸ ਸਟੈਂਡ ਜੋ ਬਣਨਾ ਹੈ ਉਹ ਗੁਣੀ 'ਚ ਬਣ ਕੇ ਸਹੀ ਤਰੀਕੇ ਨਾਲ ਚੌੜਾ ਹੋ ਜਾਵੇ ਵਧੀਆ ਲੱਗੇ ਇਸ ਕਰਕੇ ਉਨੀ ਰਕਬਾ ਲਿਆ ਵੀ ਜਿੰਨਾ ਸਾਡਾ ਬੱਸ ਸਟੈਂਡ ਬਣ ਜਾਵੇ ਕਈ ਵਰਸ਼ੋ ਸੇ ਖੇਤੋਂ ਮੇ ਰਸਾਇਨੋ ਕੇ ਲਗਾਤਾਰ ਪ੍ਰਯੋਗ ਕੇ ਕਾਰਨ ਜਹਾਂ ਧਰਤੀ ਜ਼ਹਿਰੀਲੀ ਹੋਤੀ ਜਾ ਰਹੀ ਹੈ ਤੋ ਵਹੀਂ ਵਾਤਾਵਰਣ ਕੇ ਸਾਥ ਸਾਥ ਮਨੁਸ਼ਯ ਕੇ ਸਵਾਸਥਯ ਪਰ ਵੀ ਇਸਕਾ ਬੁਰਾ ਪ੍ਰਭਾਵ ਪੜ ਰਹਾ ਹੈ ਇਨ ਸਭ ਕੇ ਮੱਦੇਨਜ਼ਰ ਜ਼ਿਲ੍ਹਾ ਕ੍ਰਿਸ਼ੀ ਆਫਿਸਰ ਔਰ ਉਨਕੀ ਟੀਮ ਕੀ ਤਰਫ ਸੇ ਕਿਸਾਨੋ ਕੋ ਜਾਗਰੂਕ ਕਰਨੇ ਕੇ ਲੀਏ ਕਈ ਕਾਰਯ ਕੀਏ ਜਾ ਰਹੇ ਹੈ ਗਤ ਦਿਨੋਂ ਕ੍ਰਿਸ਼ੀ ਵਿਭਾਗ ਕੇ ਅਧਿਕਾਰੀਓ ਕੀ ਔਰ ਸੇ ਕਿਸਾਨੋ ਕੋ ਧਾਨ ਕੀ ਫਸਲ ਮੇ ਕੋਨੋ ਵੀਡਰ ਕਾ ਪ੍ਰਯੋਗ ਕਰਨੇ ਕੇ ਲੀਏ ਪ੍ਰੇਰਿਤ ਕੀਆ ਗਿਆ ਥਾ ਜਿਸ ਕਾਰਨ ਉਨ੍ਹੇ ਧਾਨ ਕੀ ਫਸਲ ਕਾ ਅੱਛਾ ਝਾੜ ਪ੍ਰਾਪਤ ਹੋ ਰਹਾ ਹੈ ਜਬਕਿ ਅਬ ਕ੍ਰਿਸ਼ੀ ਆਫਿਸਰ ਕੀ ਔਰ ਸੇ ਕਿਸਾਨੋ ਕੋ ਅਪੀਲ ਕੀ ਜਾ ਰਹੀ ਹੈ ਕਿ ਕੁਛ ਸਮੇਂ ਬਾਅਦ ਧਾਨ ਕੀ ਫਸਲ ਪੱਕਨੇ ਵਾਲੀ ਹੈ ਔਰ ਇਸ ਸਮੇਂ ਫਸਲ ਕੇ ਸਹਾਇਕ ਕੀੜੇ ਆ ਗਏ ਹੈ ਅਗਰ ਕਿਸਾਨ ਇਸ ਸਮੇਂ ਖੇਤੋਂ ਮੇ ਕੀਟਨਾਸ਼ਕੋਂ ਕਾ ਪ੍ਰਯੋਗ ਕਰਤੇ ਹੈ ਤੋ ਨੁਕਸਾਨਦੇਹ ਕੀੜੋ ਕੇ ਸਾਥ ਸਾਥ ਸਹਾਇਕ ਕੀੜੇ ਵੀ ਮਾਰੇ ਜਾਏਂਗੇ ਤੋ ਵਹੀਂ ਕ੍ਰਿਸ਼ੀ ਆਫਿਸਰ ਡਾਕਟਰ ਅਮਰੀਕ ਸਿੰਘ ਨੇ ਬਤਾਇਆ ਕਿ ਇਸ ਸਮੇਂ ਧਾਨ ਕੀ ਫਸਲ ਮੇ ਸਹਾਇਕ ਕੀੜੋ ਨੇ ਆਪਣਾ ਘਰ ਬਣਾ ਲਿਆ ਹੈ ये कीड़े फसल को नुकसान पहुंचाने वाले कीड़ों को खा जाते हैं और इस कारण हमारी फसल को नुकसानदेह कीड़ों से बचाया जाता है और अगर इस समय किसान खेतों में कीटनाशक का प्रयोग करते हैं तो फसलों के लिए सहायक कीड़े भी मर जाएंगे पठानकोट से हलचल के लिए जतिन शर्मा की रिपोर्ट सवेरे सवेरे यही देखते हैं कि हमारे खेतों के बहुत सारी मकड़ियां जड़ियां ने इस वे खेतों में होंगे ने तो वो मित्र जी मकड़ियां ने मित्र किसानों के मित्र कीड़े ने जोड़े कि दुश्मन कीड़िया खाते हैं ਇਹ ਮੱਕੜੀਆਂ ਜਿਹੜੀ ਮੱਕੜੀਆਂ ਜਿਹੜੀਆਂ ਨੇ ਇਹ ਹੈਗੀਆਂ ਨੇ ਐਕਚੁਅਲੀ ਮਾਸਾਹਾਰੀ ਅਤੇ ਜਿਹੜੇ ਦੁਸ਼ਮਣ ਕੀੜੇ ਹੁੰਦੇ ਆ ਉਹ ਸ਼ਾਕਾਹਾਰੀ ਹੁੰਦੇ ਆ ਸੋ ਇਹਨਾਂ ਨੂੰ ਆਪਣੇ ਜੀਵਨ ਕਾਲ ਜਾਂ ਆਪਣੀ ਜ਼ਿੰਦਗੀ ਬਿਤਾਉਣ ਵਾਸਤੇ ਕੋਈ ਨਾ ਕੋਈ ਮਾਸ ਵੀ ਚਾਹੀਦਾ ਕੋਈ ਨਾ ਕੋਈ ਕੀੜਾ ਜਿਹੜਾ ਵਾ ਦੁਸ਼ਮਣ ਕੀੜਾ ਵੀ ਚਾਹੀਦਾ ਵਾ ਸੋ ਇਹ ਦੇਖ ਕੇ ਕਿਸਾਨ ਜਿਹੜਾ ਵਾ ਇੱਕ ਦੋ ਕੀੜੇ ਮਤਲਬ ਪਤਲ ਪੇਟ ਸੁੰਡੀ ਜਾਂ ਤੱਕ ਤਣੇ ਦਾ ਗੜੂਆ ਇੱਕ ਅੱਧਾ ਦੇਖਿਆ ਫਟਾਫਟ ਸਪਰੇਅ ਕਰਨਾ ਪਏ ਇਹ ਜਿਹਾ ਨਹੀਂ ਕਰਨਾ ਲੋੜ ਕਿਉਂਕਿ ਉਹ ਜਿੰਨੇ ਕੁ ਜੇ ਹੈਗੀ ਆ ਮਾੜੀ ਮੋਟੀ ਜੇ ਹੈਗਾ ਵਾ ਅਤੇ ਉਹਨੂੰ ਖਾਣ ਵਾਸਤੇ ਮਿੱਤਰ ਕੀੜੇ ਬਹੁਤ ਜ਼ਿਆਦਾ ਨੇ ਡਰੈਗਨ ਫਲਾਈ ਆ ਡੈਮਸਨ ਫਲਾਈ ਆ ਗਰਾਊਂਡ ਬੀਟਲ ਆ ਇਸ ਤੋਂ ਇਲਾਵਾ ਜਿਹੜੇ ਸਪਾਈਡਰ ਨੇ ਡੋਲਫਿਨ ਸਪਾਈਡਰ ਆ ਸਮਾਲ ਸਪਾਈਡਰ ਆ ਇਹ ਜਿਹੜੀਆਂ ਨੇ ਇਹ ਸਾਡੇ ਜਿਹੜੇ ਉਹਨਾਂ ਨੂੰ ਕੀੜਿਆਂ ਨੂੰ ਖਾ ਕੇ ਅਤੇ ਸਾਡਾ ਜਿਹੜਾ ਵਾ ਮਦਦ ਕਰਦੀਆਂ ਨੇ ਕਿਉਂਕਿ ਆਮ ਜਿਹੜਾ ਸਪਾਈਡਰ ਆ ਇਹ ਜਿਹੜੀਆਂ ਨੇ ਤਣੇ ਦਾ ਗੜੂਆ ਜਿਹੜਾ ਵਾ ਉਹ ਜਿਹੜੇ ਤੁਹਾਡੇ ਹੈਗੇ ਨੇ ਕਾਲਾ ਤੇਲਾ ਵਾ ਇਹਨੇ ਜਿਹੜੇ ਜਵਾਨ ਅਤੇ ਬੱਚੇ ਵੀ ਇਹਨਾਂ ਨੂੰ ਆਪਣੇ ਵਿੱਚ ਜਿਹੜੇ ਤੁਹਾਡੇ ਉਹਨਾਂ ਵਿੱਚ ਫਸਾ ਕੇ ਜਾਲ ਵਿੱਚ ਫਸਾ ਕੇ ਅਤੇ ਆਪਾਂ ਜਿਹੜਾ ਉਹਨੂੰ ਜਿਹੜਾ ਵਾ ਖਤਮ ਕਰ ਦਿੰਦੀਆਂ ਨੇ ਅਤੇ ਉਹਦੀ ਜਨਸੰਖਿਆ ਜਿਹੜੀ ਵਧਣ ਦਿੰਦੀ ਆ ਸੋ ਇਸ ਕਰਕੇ ਇਹ ਸਾਡੇ ਹੈਲਪ ਹੋਣੀ ਇਸ ਤੋਂ ਇਲਾਵਾ ਜਿਹੜੇ ਗਰਾਊਂਡ ਬੀਟਲ ਆ
ਗਰਾਊਂਡ ਬੀਟਾਂ ਤੁਸੀਂ ਦੇਖਿਆ ਹੋਊਗਾ ਕਿ ਸਾਡੇ ਜਿਹੜੇ ਖੇਤਾਂ ਦੇ ਵਿੱਚ ਆਮ ਕਰਕੇ ਤੁਸੀਂ ਸਵੇਰੇ ਸ਼ਾਮੀ ਸਵੇਰੇ ਸਵੇਰੇ ਜਾਓ ਤੁਸੀਂ 8 ਵਜੇ ਤੱਕ ਪਹਿਲਾਂ ਅਤੇ ਬਹੁਤ ਸਾਰੇ ਕੀੜੇ ਜਿਹੜੇ ਆ ਉਹ ਬੂਟਿਆਂ ਦੇ ਉੱਪਰ ਥੇਲੇ ਉੱਪਰ ਥੱਲੇ ਜਾਂਦੇ ਹੁੰਦੇ ਆ। ਸੋ ਉਹ ਸਾਡੇ ਜਿਹੜੇ ਆ ਉਹ ਮਿੱਤਰ ਕੀੜਾ ਇੱਕ ਗਰਾਊਂਡ ਬੀਟਲ ਜਿਹੜੀ ਆ ਲਾਲ ਰੰਗ ਦੀ ਹੁੰਦੀ ਆ, ਜਿਹੜੀ ਕਿ ਪਿੱਛੋਂ ਜਿਹੜੀ ਆ ਉਹ ਲੰਬੀ ਹੁੰਦੀ ਹੈ ਅਤੇ ਅੱਗੋਂ ਜਿਹੜੀ ਪਤਲੀ ਜਿਹੀ ਹੁੰਦੀ ਆ। ਸੋ ਉਹ ਜਿਹੜੀ ਪਤਾ ਲਪੇਟ ਸੁੰਡੀ ਨੂੰ ਖਾਂਦੀ ਆ ਅਤੇ ਪਤਾ ਲਪੇਟ ਸੁੰਡੀ ਤੁਹਾਨੂੰ ਪਤਾ ਹੀ ਹੈ ਕਿ ਇਸ ਵੇਲੇ ਮੌਸਮ ਜਿਹੜਾ ਸਾਡਾ ਜਿਹੜਾ ਵਾ ਇਹੋ ਜਿਹਾ ਬਣ ਗਿਆ ਕਿ ਸੰਭਾਵਨਾ ਕਿ ਉਹਦੀ ਵੀ ਜਿਹੜੀ ਕਿਤੇ ਨਾ ਕਿਤੇ ਜਿਹੜਾ ਵਾ ਉਹ ਆਉਣ ਦੀ ਸੰਭਾਵਨਾ ਰਹਿੰਦੀ ਆ। ਪਰ ਉਹਦੇ ਤੋਂ ਪਹਿਲਾਂ ਕੁਦਰਤ ਵੱਲੋਂ ਜਿਹੜੀ ਆ ਉਹ ਸਾਡੇ ਰੱਖਿਆ ਵਾਸਤੇ ਇਹ ਜਿਹੜੀਆਂ ਨੇ ਮਿੱਤਰ ਕੀੜੇ ਭੇਜ ਦਿੱਤੇ ਗਏ ਆ। ਸੋ ਕਿਸਾਨ ਵੀਰਾਂ ਨੂੰ ਬੇਨਤੀ ਇਹ ਹੈ ਕਿ ਆਪਣੇ ਜਿਹੜੇ ਖੇਤਾਂ ਦੇ ਵਿੱਚ ਕਿਸੇ ਵੀ ਬਗੈਰ ਜਿਹੜੀ ਕੋਈ ਜ਼ਰੂਰਤ ਤੋਂ ਬਗੈਰ ਜਿਹੜੀ ਆਪਾਂ ਦਵਾਈ ਨਹੀਂ ਸਪਰੇਅ ਕਰਨੀ, ਕਿਉਂਕਿ ਜਦੋਂ ਆਪਾਂ ਬਗੈਰ ਜ਼ਰੂਰਤ ਤੋਂ ਸਪਰੇਅ ਕਰਾਂਗੇ ਤਾਂ ਸਭ ਤੋਂ ਪਹਿਲਾਂ ਮਿੱਤਰ ਕੀੜੇ ਮਰਨਗੇ ਅਤੇ ਜਦੋਂ ਮਿੱਤਰ ਕੀੜੇ ਮਰ ਗਏ ਦੁਸ਼ਮਣ ਨੇ ਆਪਣੇ ਆਪ ਹੀ ਅਟੈਕ ਕਰ ਦੇਣਾ ਵਾ। ਸੋ ਇਸ ਕਰਕੇ ਉਹ ਜਿਹੜੀ ਹੈ ਫਿਰ ਜਿਹੜੀ ਵਾਧੂ ਲਾਗਤ ਖਰਚੇ ਵਧਣਗੇ। ਹੋ ਸਕਦਾ ਵੀ ਇਹ 15-20 ਦਿਨ ਹੈਗੇ ਜਿਹੜੇ ਜਦੋਂ ਤੱਕ ਨਿਸਲਦਾ ਨਹੀਂ ਆ ਉਦੋਂ ਤੱਕ ਥੋੜ੍ਹਾ ਜਿਹਾ ਵੇਖਣ ਦੀ ਲੋੜ ਆ, ਨਿਰੰਤਰ ਜਿਹੜਾ ਵਾ ਉਹ ਨਿਰੀਖਣ ਕਰਨ ਦੀ ਜ਼ਰੂਰਤ ਆ। ਜੇਕਰ ਪਤਾ ਭੇਟ ਸੁੱਟੀ 10% ਤੋਂ ਵੱਧ ਹੀ ਆ ਫਿਰ ਉੱਥੇ ਪੀ ਐੱਮ ਦੀ ਜਿਹੜੀ 20 ml ਜਿਹੜੀ ਦਵਾਈ ਜਿਹੜੀ ਆ ਉਹ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਕਰ ਦਿਓ। ਜੇਕਰ 5% ਤੋਂ ਤਣੇ ਦੀਆਂ ਗੜੂਆਂ ਵੱਜਦਾ ਵਾ ਵਾਧਾ ਨੁਕਸਾਨ ਵੱਧਦਾ ਵਾ ਫਿਰ ਉੱਥੇ ਇਹੀ ਦਵਾਈ ਜਿਹੜੀ ਆ ਉਹ ਕੰਮ ਕਰੂਗੀ। ਕੋਰਾਜਨ ਜਿਹੜੀ ਆ ਉਹ 60 ml ਕਰੂਗੀ, ਜਦੋਂ ਤਾਂ ਜਿਹੜੀ ਕਾਰਟਾਪ ਹਾਈਡ੍ਰੋਕਲੋਰਾਈਡ ਜਿਹੜੀ 170 ਗ੍ਰਾਮ ਕਰੇਗੀ। ਸੋ ਇਹ ਜਿਹੜੀ ਆਪਾਂ ਦਵਾਈਆਂ ਸਪਰੇਅ ਕਰਕੇ ਅਤੇ ਇਹੀ ਜਿਹੜਾ ਵਾ ਜੇਕਰ ਉਹਦਾ ਆਰਥਿਕ ਕਾਰ ਤੋਂ ਵੱਧਦਾ ਫਿਰ ਕਰਨੀ ਹੈ, ਅਦਰਵਾਈਜ਼ ਜੇ ਮਾੜੀ ਮੋਟੀ ਹੈਗੀ ਹੈ ਤਾਂ ਉਹ ਮਿੱਤਰ ਕੀੜੇ ਸਾਡੇ ਜਿਹੜੇ ਆ ਉਹ ਕਾਫੀ ਉਹਦਾ ਕੰਟਰੋਲ ਕਰ ਦੇਣਗੇ। ਸੋ ਇਹ ਦੇਖੋ ਜਲੰਧਰ ਕੇ ਦੇਸ਼ ਭਗਤ ਯਾਦਗਾਰ ਹਾਲ ਸੇ ਸੰਯੁਕਤ ਕਿਸਾਨ ਮੋਰਚਾ ਨੇ ਸਰਕਿਟ ਹਾਊਸ ਤੱਕ ਪੈਦਲ ਮਾਰਚ ਕੀਆ। ਇਸ ਦੌਰਾਨ ਉਨ੍ਹਾਂ ਕਿਹਾ ਕਿ ਉਨ੍ਹਾਂ ਮੰਗੇ ਕਾਫੀ ਸਮੇਂ ਸੇ ਪੂਰੀ ਨਹੀਂ ਹੋ ਰਹੀ ਹੈ, ਜਿਸਕੇ ਸੰਬੰਧ ਮੇਂ ਉਨ੍ਹਾਂ ਔਰ ਸੇ ਪੂਰੇ ਪੰਜਾਬ ਮੇਂ ਕੈਬਨਿਟ ਮੰਤਰੀਓਂ ਕਾ ਗਹਿਰਾਵ ਕੀਆ ਗਿਆ ਹੈ। ਇਸ ਮੌਕੇ ਪਰ ਦੁਆਬਾ ਕਿਸਾਨ ਸੰਘਰਸ਼ ਕਮੇਟੀ ਕੇ ਪ੍ਰਧਾਨ ਬਲਵਿੰਦਰ ਸਿੰਘ ਮੱਲੀ ਨੇ ਕਿਹਾ ਕਿ ਕਿਸਾਨੋਂ ਕੀ ਗੰਨਾ ਕੀ ਬਕਾਇਆ ਰਾਸ਼ੀ ਲੰਪੀ ਸਕਿਨ ਕੀ ਬਿਮਾਰੀ ਸੇ ਜੂਝ ਰਹੇ ਪਸ਼ੂਓਂ ਕੇ ਲੀਏ ਸਹਾਇਤਾ ਰਾਸ਼ੀ, ਆਵਾਰਾ ਪਸ਼ੂਓਂ ਕੀ ਬਿਮਾਰੀਓਂ ਕੇ ਇਲਾਜ ਕਾ ਪੈਸਾ ਔਰ ਪਸ਼ੂਓਂ ਕੀ ਵੈਕਸੀਨ ਕੇ ਲੀਏ ਰਾਸ਼ੀ ਸਰਕਾਰ ਦੁਆਰਾ ਅਭੀ ਤੱਕ ਜਾਰੀ ਨਹੀਂ ਕੀ ਜਾ ਰਹੀ। ਔਰ ਅਧਿਕ ਜਾਣਕਾਰੀ ਦੇਤੇ ਹੋਏ ਮੱਲੀ ਨੇ ਕਿਹਾ ਕਿ ਸਰਕਾਰ ਕੀ ਔਰ ਸੇ ਪੰਜਾਬ ਮੇਂ ਅਗਰ ਦੁੱਧ ਕਾ ਸੈਂਪਲ ਲੇਤੇ ਹੈ ਤੋ ਪੂਰੇ ਪੰਜਾਬ ਕੀ ਏਕ ਹੀ ਲੈਬ ਹੈ ਜੋ ਕਿ ਮੋਹਾਲੀ ਮੇਂ ਹੈ। ਇਸ ਲੈਬ ਕੋ ਬੜਾ ਕਰ ਅਨਯ ਲੈਬ ਵੀ ਖੋਲਣੀ ਚਾਹੀਏ, ਜਿਸਸੇ ਏਕ ਤੋ ਜੋ ਸੈਂਪਲ ਭਰੇ ਜਾਤੇ ਹੈ ਉਨਕੀ ਰਿਪੋਰਟ ਜਲਦੀ ਆ ਸਕੇ ਔਰ ਕਿਸਾਨੋਂ ਕੋ ਵੀ ਇਸਕਾ ਲਾਭ ਮਿਲ ਸਕੇ। ਇਸਕੇ ਇਲਾਵਾ ਮੱਲੀ ਨੇ ਫੂਡ ਐਕਟ ਕੇ ਬਾਰੇ ਮੇਂ ਬਾਤ ਕਰਤੇ ਹੋਏ ਕਿਹਾ ਕਿ ਇਸਮੇਂ ਵੀ ਇਜ਼ਾਫਾ ਹੋਣਾ ਚਾਹੀਏ ਕਿਉਂਕਿ 1964 ਐਕਟ ਮੇਂ ਅਬ ਧਾਰਾ 307 ਵੀ ਜੁੜਨੀ ਚਾਹੀਏ, ਜਿਸਸੇ ਜੋ ਲੋਕ ਮਿਲਾਵਟੀ ਦੁੱਧ ਵੇਚ ਰਹੇ ਹੈ ਉਨ ਪਰ 307 ਕੀ ਧਾਰਾ ਕੇ ਅਧੀਨ ਮਾਮਲੇ ਦਰਜ ਹੋਣੇ ਚਾਹੀਏ। ਇਸ ਮੌਕੇ ਪਰ ਸੰਤੋਖ ਸਿੰਘ ਸੰਧੂ ਪ੍ਰਧਾਨ ਕੀਰਤੀ ਕਿਸਾਨ ਯੂਨੀਅਨ, ਸੁਖਵੀਰ ਸਿੰਘ ਕੁੱਕੜ ਪਿੰਡ ਰਾਜਵਿੰਦਰ ਕੌਰ ਰਾਜੂ ਪ੍ਰਧਾਨ ਮਹਿਲਾ ਕਿਸਾਨ ਯੂਨੀਅਨ, ਜਸਵਿੰਦਰ ਸਿੰਘ ਦੇਸੀ ਜਮਹੂਰੀ ਕਿਸਾਨ ਮੋਰਚਾ ਵ ਅਨਯ ਕਿਸਾਨ ਯੂਨੀਅਨ ਕੇ ਸਦੱਸਯ ਮੌਜੂਦ ਰਹੇ। ਇਸੀ ਸੰਬੰਧ ਮੇਂ ਸਰਕਿਟ ਹਾਊਸ ਮੇਂ ਆਪਣੀ ਮੰਗੋ ਕੋ ਲੇਕਰ ਇਕੱਠਾ ਹੋਏ ਕਿਸਾਨੋਂ ਨੇ ਜਲੰਧਰ ਪਸ਼ਚਿਮ ਸੇ ਆਮ ਆਦਮੀ ਪਾਰਟੀ ਕੇ ਵਿਧਾਇਕ ਸ਼ੀਤਲ ਅੰਗੁਰਾਲ ਕੋ ਮੰਗ ਪੱਤਰ ਦਿਆ ਔਰ ਸਰਕਾਰ ਕੋ ਮੰਗੇ ਜਲਦ ਪੂਰੀ ਕਰਨੇ ਕੀ ਬਾਤ ਕਹੀ। ਜਲੰਧਰ ਸੇ ਪੰਕਜ ਸ਼ਰਮਾ ਕੀ ਰਿਪੋਰਟ। ਦੇਖੋ ਸੰਯੁਕਤ ਮੋਰਚੇ ਦੀ ਸਾਡੀ ਕਾਲ ਦੇ ਉੱਤੇ ਅੱਜ 5 ਤਰੀਕ ਨੂੰ ਜਿਹੜਾ ਜਗ੍ਹਾ ਜਗ੍ਹਾ ਤੇ ਕੈਬਨਿਟ ਮੰਤਰੀਆਂ ਦੇ MLA ਸਾਹਿਬਾਂ ਦੇ ਘਰਾਓ ਕਰਕੇ ਉਹਨਾਂ ਨੂੰ ਮੰਗ ਪੱਤਰ ਦੇਣਾ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਗਊ ਵੰਸ਼ ਦੇ ਉੱਤੇ ਲੈਂਪੀ ਸਕਿਨ ਬਿਮਾਰੀ ਫੈਲੀ ਆ, ਉਸ ਦੇ ਸਰਕਾਰ ਨੇ ਨਾ ਤਾਂ ਮਹਾਮਾਰੀ ਐਲਾਨਿਆ ਨਾ ਹੀ ਇਹਨਾਂ ਦੇ ਡਾਕਟਰ ਸਾਹਿਬਾਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਉਸ ਮਤਲਬ ਕਿ ਗਊ ਵੰਸ਼ ਦਾ ਪੂਰਾ ਪ੍ਰੋਪਰ ਇਲਾਜ ਕੀਤਾ ਔਰ ਪਲੱਸ ਜਿਹੜੀਆਂ ਗਊਆਂ ਮਰੀਆਂ ਸਰਕਾਰ ਵੱਲੋਂ BDO ਸਾਹਿਬਾਨਾਂ ਨੂੰ ਆਦੇਸ਼ ਆਏ ਸੀ ਕਿ ਉਹ ਗਊਆਂ ਨੂੰ BDO ਸਾਹਿਬਾਨ JCB ਲੈ ਕੇ ਉਹਨਾਂ ਨੂੰ ਪੱਟ ਕੇ ਟੂਆ ਦੱਬਣਗੇ, ਕਿਸੇ ਵੀ BDO ਸਾਹਿਬਾਨ ਨੇ ਇਹ ਕਾਰਵਾਈ ਨਹੀਂ ਕੀਤੀ। ਅਤੇ ਦੂਜੀ ਗੱਲ ਇਹ ਆ ਕਿ ਦੇਖੋ ਸਰਕਾਰ ਤੋਂ ਪ੍ਰਯੋਗ ਅਸੀਂ ਮੰਗ ਕਰਦੇ ਹਾਂ ਕਿ 1 ਲੱਖ ਰੁਪਈਆ ਜਿਹੜੀ ਗਊਆਂ ਮਰੀਆਂ ਉਹਨਾਂ ਨਾਲ ਸਰਵਾ ਕਰਾ ਕੇ ਉਹ ਮੁਆਵਜ਼ਾ ਡੇਰੀ ਫਾਰਮਰ ਵਾਲਿਆਂ ਨੂੰ ਚਾਹੇ ਕਿਸਾਨ ਵੀਰ ਆ ਚਾਹੇ ਕਿਸੇ ਦੇ ਘਰ ਦੀਆਂ ਸੀ ਉਹਨੂੰ ਦਿੱਤਾ ਜਾਵੇ, ਪਲੱਸ ਜਿਹੜਾ 50,000 ਰੁਪਈਆ ਗਊ ਵੰਸ਼ ਜਿਹੜੀ ਆ ਬਿਮਾਰ ਹੋਈ ਜਾਂ ਦੁੱਧ ਖਤਮ ਹੋ ਗਿਆ ਉਹਨਾਂ ਨੂੰ ਦਿੱਤਾ ਜਾਵੇ, ਪਲੱਸ ਜਿਹੜੇ ਸਾਡੇ ਮਜ਼ਦੂਰ ਵੀਰ ਡੇਰੀ ਫਾਰਮਾਂ ਵਿੱਚ ਕੰਮ ਕਰਦੇ ਸੀ ਉਹਨਾਂ ਦਾ ਕੰਮ ਤੋਂ ਵਿਚਾਰੇ ਵਿਹਲੇ ਹੋ ਗਏ, ਉਹਨਾਂ ਦਾ ਕੰਮ ਖਤਮ, ਉਹਨਾਂ ਲਈ ਕੰਮ ਦਾ ਵੀ ਹੱਲ ਕੀਤਾ ਜਾਵੇ ਪਲੱਸ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਦੇਖੋ DC ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਜੀ, 3 ਤੋਂ 4 ਵਾਰੀ DC ਸਾਹਿਬਾਂ ਨੂੰ ਮਿਲ ਵੀ ਚੁੱਕੇ ਹਾਂ ਔਰ ਮੰਗ ਪੱਤਰ ਵੀ ਜ਼ਿਲ੍ਹੇ ਲੈਵਲ 'ਤੇ ਅਸੀਂ ਦਿੱਤੇ ਜਾ ਚੁੱਕੇ ਹਾਂ। ਉਸ ਤੋਂ ਵੱਡੀ ਗੱਲ ਜਿਹੜੀ ਆ ਸਭ ਤੋਂ ਮਤਲਬ ਕਿ ਦੇਖੋ ਗਊ ਵੰਸ਼ ਦਾ ਐਡਾ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਅੱਜ ਜਿਹੜਾ ਡੁਪਲੀਕੇਟ ਦੁੱਧ ਹੀ ਭਰਮਾ ਰਿਹਾ ਉਹ ਬੇਹਿਸਾਬ ਹੋਈ ਪਈ ਆ। ਉਹਦੇ ਉੱਤੇ ਜਿਹੜਾ 1964 ਦਾ ਫੂਡ ਸੇਫਟੀ ਐਕਟ ਆ ਉਹਦੇ ਵਿੱਚ ਸਰਕਾਰ ਸੋਧ ਕਰੇ, ਸੈਸ਼ਨ ਬੁਲਾ ਕੇ ਸੋਧ ਕੀਤੀ ਜਾਵੇ ਔਰ ਉਹਦੇ ਉੱਤੇ ਕੋਈ ਇਹੋ ਜਿਹੀ ਕਾਰਵਾਈ ਕੀਤੀ ਜਾਵੇ ਕਿ ਜਿਹਦੇ ਨਾਲ ਕਿ ਉਹ ਉਸ ਬੰਦੇ ਦੀ ਜ਼ਮਾਨਤ ਨਾ ਹੋਵੇ, ਪਲੱਸ ਉਹਦਾ ਜਿਹੜਾ ਵਹੀਕਲ ਆ ਉਹਦੀ ਸਪੁਰਦਾਰੀ ਨਾ ਹੋਵੇ। ਅਤੇ ਇੱਕ ਸਾਡੀ ਮੰਗ ਹੋ ਰਿਹਾ ਕਿ ਜਿਹੜੇ ਸਰਕਾਰ ਨੇ ਫੂਡ ਸੇਫਟੀ ਐਕਟ ਦੇ ਅਧੀਨ ਜਿੰਨੇ ਵੀ ਭਰੇ ਜਾਂਦੇ ਸੈਂਪਲ
ਚਾਹੇ ਸਾਡੇ DHO ਸਾਹਿਬਾਨ ਭਰਦੇ ਆ, ਚਾਹੇ ਸਾਡੇ SMO ਸਾਹਿਬਾਨ ਭਰਦੇ ਆ, ਉਹਨਾਂ ਵਾਲੇ ਵਾਸਤੇ ਸਿਰਫ ਮੋਹਾਲੀ ਦੇ ਵਿੱਚ ਇੱਕ ਲੈਬ ਆ ਪੰਜਾਬ ਦੇ ਵਿੱਚ, ਕਿ ਉਹ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਸਰਕਾਰ ਦੀਆਂ 3 ਤੋਂ 4 ਲੈਬਾਂ ਬਣਾਈਆਂ ਜਾਣ, ਔਰ ਪਲੱਸ ਉਹਦੇ ਵਿੱਚੋਂ 2 ਤੋਂ 3 ਲੈਬਾਂ ਜਿਹੜੀਆਂ ਪ੍ਰਾਈਵੇਟ ਆ ਉਹਨਾਂ ਨੂੰ ਮਾਨਤਾ ਪ੍ਰਾਪਤ ਕੀਤਾ ਜਾਵੇ, ਤਾਂ ਜੋ ਜਿਹੜਾ ਇਹਨਾਂ ਨੂੰ ਮਤਲਬ ਕਿ ਜਿਹੜੇ ਸੈਂਪਲ ਭਰੇ ਜਾਣ ਉੱਥੇ ਕਰਪਸ਼ਨ ਨਾ ਹੋਵੇ, ਇਹ ਜਿਹੜਾ ਬੰਦਾ ਕ੍ਰਾਈਮ ਕਰਕੇ ਆਉਂਦਾ ਉਹਨੂੰ ਬਣਦੀ ਉਹਦੀ ਜਿਹੜੀ ਆ ਸਜ਼ਾ ਦਿੱਤੀ ਜਾਵੇ, ਔਰ ਉਹਦਾ ਜਿਹੜਾ ਵਹੀਕਲ ਆ ਉਹ ਕਦੇ ਵੀ ਉਹਦੀ ਸਪੁਰਦਗੀ ਨਾ ਹੋਵੇ, ਪਰਮਾਨੈਂਟ ਤੌਰ 'ਤੇ ਬੰਦ ਹੋਵੇ, ਕਿਉਂਕਿ ਇਸ ਦੇਖੋ ਦੁੱਧ ਜਿਹੜਾ ਆ ਸਭ ਤੋਂ ਵੱਧ 13ਵਾਂ ਰਤਨ ਆ, ਔਰ ਸਾਡੇ ਬੱਚੇ ਦੁੱਧ ਪੀਂਦੇ ਆ, ਜੇ ਦੇਸ਼ ਦੇ ਬੱਚੇ ਹੀ ਉਹੋ ਜਿਹੇ ਪੈਦਾ ਹੋਣਗੇ ਤਾਂ ਕੀ ਹਾਲਾਤ ਹੋਣਗੇ ਸਾਡੇ। ਇਸ ਕਰਕੇ ਆ ਇੱਕ ਸਾਡਾ ਮੁੱਦਾ ਹੈਗਾ ਜਿਹੜਾ ਗੰਨੇ ਦੇ ਸੰਬੰਧ ਵਿੱਚ, ਕਿ ਗੰਨੇ ਦੇ ਦੇਖੋ ਜਿਹੜਾ ਆ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ 2 ਪੇਮੈਂਟਾਂ ਕੀਤੀਆਂ 100-100 ਕਰੋੜ ਦੀਆਂ ਸਰਕਾਰੀ ਦੀਆਂ, ਪਰ ਅੱਜ ਵੀ 92 ਕਰੋੜ 80 ਲੱਖ ਰੁਪਈਆ ਜਿਹੜਾ ਸਰਕਾਰੀ ਮਿੱਲਾਂ ਦਾ ਪਿਆ ਰਿਹਾ ਬੈਲੈਂਸ ਆ, ਅਤੇ ਬਸ਼ੱਕ ਪ੍ਰਾਈਵੇਟ ਮਿੱਲਾਂ ਜਿਹੜੀਆਂ ਆ ਉਹਨਾਂ ਦਾ 300 ਕਰੋੜ ਰੁਪਈਆ ਅੱਜ ਜੇ ਕਿਸਾਨਾਂ ਦਾ ਮਿੱਲਾਂ ਵੱਲ ਫਸਿਆ ਹੋਇਆ ਆ, ਉਹ ਜਿਹੜਾ ਕਿ ਉਹ ਇਮੀਡੀਏਟਲੀ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਦਿੱਤਾ ਜਾਵੇ, ਕਿਉਂਕਿ ਸਾਲ ਹੋ ਗਿਆ ਫਸਲ ਮੁੜ ਕੇ ਤਿਆਰ ਹੋ ਪਈ ਆ। ਅਤੇ ਇੱਕ ਕਿ ਜਿਹੜਾ ਪ੍ਰਦੂਸ਼ਿਤ ਪਾਣੀ ਆ ਉਹ ਇੰਡਸਟਰੀਆਂ ਵਾਲਿਆਂ ਨੇ, ਅਸੀਂ ਬੇਨਤੀ ਕਰਦੇ ਹਾਂ ਇੰਡਸਟਰੀ ਦੇ ਵਿਰੁੱਧ ਨਹੀਂ, ਇੰਡਸਟਰੀ ਦੇ ਅਸੀਂ ਹੱਕ 'ਚ ਹਾਂ, ਪਰ ਲੇਕਿਨ ਉਹ ਜਿਹੜਾ ਇੰਡਸਟਰੀ ਵਾਲਾ ਪਾਣੀ ਥੱਲੇ ਪਾ ਰਿਹਾ ਉਹ ਪਾਣੀ ਵਿਦਾਊਟ ਟ੍ਰੀਟਮੈਂਟ ਕੀਤਾ ਡਾਇਰੈਕਟਲੀ ਧਰਤੀ ਦੇ ਵਿੱਚ ਸੁੱਟ ਰਿਹਾ। ਅਗਲਾ ਦੇਖੋ SKM ਦੀ ਮੀਟਿੰਗ ਅਸੀਂ ਬੁਲਾਵਾਂਗੇ ਬਹੁਤ ਜਲਦੀ, ਔਰ ਉਹਦੇ ਵਿੱਚ ਜੋ ਵੀ ਡਿਸੀਜਨ ਹੋਊਗਾ, ਦੇਖੋ ਇਹ SKM ਦਾ ਡਿਸੀਜਨ ਹੁੰਦਾ ਕਿ ਉਹਨੇ ਲੈਣਾ, ਜੋ SKM ਨੇ ਸਾਡੇ ਡਿਸੀਜਨ ਲਿਆ ਜਾਊਗਾ ਉੱਥੇ ਸਾਡੇ ਨੁਮਾਇੰਦੇ ਲੈਣਗੇ, ਉਹਨੂੰ ਅਸੀਂ ਇਨਵੈਨ ਜਿਹੜਾ ਹੈ ਜਲੰਧਰ ਦੇ ਵਿੱਚ ਲਾਗੂ ਕਰਾਂਗੇ। ਰਣ ਸਿੰਘ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਜਲੰਧਰ ਦਾ ਪ੍ਰਧਾਨ। ਅਸੀਂ ਇਹ ਜਿਹੜਾ ਅੱਜ SKM ਦੀ ਕਾਲ ਸੀਗੀ ਉਹਦੇ ਉੱਤੇ ਅਸੀਂ ਮੰਤਰੀ MLO ਸਾਹਿਬ ਦਾ ਘਰਾਓ ਕਰਕੇ ਤਾਂ ਮੰਗ ਪੱਤਰ ਦੇਣਾ ਸੀਗਾ, ਜਿਹੜੀ ਮੇਨ ਮੰਗ ਸੀ ਸਾਡੀ ਗਊ ਦੀ, ਜੋ ਗਊਆਂ ਮਰੀਆਂ ਬਹੁਤ ਵੱਡੀ ਮਹਾਂਮਾਰੀ ਖਿਰੀ ਆ, ਅਤੇ ਜਿਹੜੀਆਂ ਮਰੀਆਂ ਉਹ ਵੀ ਨਹੀਂ, ਸਰਕਾਰ ਕਹਿੰਦੀ ਸੀਗੀ ਕਿ ਅਸੀਂ ਵੀਡੀਓ ਦੀਆਂ ਡਿਊਟੀਆਂ ਲਾਤੀਆਂ ਕਿ ਉਹ ਦਬਾਉਣਗੇ, ਪਰ ਕੋਈ ਨਹੀਂ ਦੱਬੀ ਗਈ। ਤੁਸੀਂ ਆ ਕੇ ਦੇਖੋ ਅਨਕੋਸਰ ਵਾਲੀ ਮਹੀਂ ਚੱਲਦੀ ਆ, ਹੋਰ ਆਦਮਪੁਰ ਵਾਲੀ ਨਹਿਰ ਚੱਲਦੀ ਆ, ਉਹਦੇ ਵਿੱਚ ਮਰੀਆਂ ਗਾਈਆਂ ਪਈਆਂ, ਉਹਨਾਂ ਨਾਲ ਹੋਰ ਮਹਾਂਮਾਰੀ ਵੇਖ ਕੇ ਇਨਸਾਨ ਵੀ ਬਿਮਾਰ ਹੋ ਜਾਊਗਾ, ਬਿਮਾਰੀ ਵੱਡੀ ਮਹਾਂਮਾਰੀ ਜਿਹੜੀ ਉਹ ਕਿਲ ਜਾਊਗੀ। ਦੂਸਰਾ, ਅਸੀਂ ਦੇਖੋ ਗਊਆਂ ਦਾ ਗਊ ਟੈਕਸ ਦਿੰਦੇ ਹਾਂ, ਹਰ ਚੀਜ਼ ਦੇ 2% ਦਿੰਦੇ ਹਾਂ, ਅੱਜ ਸਰਕਾਰ ਨੂੰ ਇਹ ਚਾਹੀਦਾ ਕਿ ਉਸ ਫੰਡ ਦੇ ਵਿੱਚੋਂ ਜਿਹਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਗਾਈਆਂ ਮਿਲੀਆਂ ਮਰੀਆਂ ਉਹਨਾਂ ਨੂੰ ਉਹਦਾ ਮੁਆਵਜ਼ਾ ਦੇਣਾ ਚਾਹੀਦਾ ਵਾ, 1 ਲੱਖ ਰੁਪਈਆ ਕਿਸਾਨ ਨੂੰ ਅਤੇ ਮਜ਼ਦੂਰ ਨੂੰ ਜਿਹਦੀ ਗਾਂ ਮਰੀ ਆ ਉਹਦੀ ਗਿਣਤੀ। ਅੱਜ ਤੱਕ ਸਰਕਾਰ ਨੇ ਕੋਈ ਗਿਣਤੀ ਨਹੀਂ ਕਰਾਈ, ਕੋਈ ਅੰਕੜਾ ਇਕੱਠਾ ਨਹੀਂ ਕੀਤਾ ਕਿ ਕਿੰਨੀਆਂ ਗਊਆਂ ਮਰੀਆਂ, ਕਿੰਨੀਆਂ ਬਿਮਾਰ ਹੋਈਆਂ ਇਸ ਵੇਲੇ, ਮਹਾਂਮਾਰੀ ਦੀ ਬਿਮਾਰੀ ਦਾ ਐਲਾਨ ਨਹੀਂ ਕੀਤਾ। ਉਹ ਗੌਰਮੈਂਟ ਨੂੰ ਇਹ ਕਰਨਾ ਚਾਹੀਦਾ ਪਹਿਲ ਦੇ ਆਧਾਰ 'ਤੇ। ਬਾਕੀ ਅਸੀਂ ਇੱਕ ਹੋਰ ਇੰਨੀਆਂ ਉਦੋਂ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਸਿਵ ਰਾਸ਼ਟਰੀ ਪੱਧਰ 'ਤੇ ਗਊ ਮਾਤਾ ਦਾ ਦਰਜਾ ਦਿੱਤਾ, ਸਾਨੂੰ ਅੱਗੇ ਆ ਕੇ ਉਹ ਕੰਮ ਕਰਨਾ ਚਾਹੀਦਾ, ਇਹਨਾਂ ਜਥੇਬੰਦੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ, ਅਤੇ ਸਾਰਿਆਂ ਨੂੰ ਜਿੰਨੇ ਵੀ ਚਾਹੇ ਉਹ ਕਿਸਾਨ ਆ, ਮਜ਼ਦੂਰ ਆ, ਚਾਹੇ ਕਿਸੇ ਹੋਰ ਵਰਗ ਨਾ, ਜਿਨ੍ਹਾਂ ਦੀਆਂ ਉਹ ਗਾਈਆਂ ਮਰੀਆਂ ਉਹਨਾਂ ਦਾ ਸਰਵਾ ਕਰਾ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਅਸੀਂ ਇਹ ਸਰਕਾਰ ਨੂੰ ਪਰ ਜੋ ਮੰਗ ਅਪੀਲ ਕਰਦੇ ਹਾਂ। ਦੂਸਰਾ, ਜਿਹੜਾ 2% ਹਰ ਚੀਜ਼ ਦੇ ਖਾਣ ਤੋਂ ਲੱਗ ਕੇ ਪਹਿਨਣ ਤੱਕ ਹਰ ਚੀਜ਼ ਦੇ 2% ਗਊ ਟੈਕਸ ਦਿੰਦੇ ਹਾਂ, ਉਹ ਗੌਰਮੈਂਟ ਕੋਲ ਇੰਨਾ ਫੰਡ ਪਿਆ ਵਾ, ਉਹਦੇ ਵਿੱਚੋਂ ਜਿਹੜਾ ਜਿਨ੍ਹਾਂ ਦੀਆਂ ਗਊਆਂ ਮਰੀਆਂ ਉਹਨੂੰ ਮੁਆਵਜ਼ਾ ਦਿੱਤਾ ਜਾਵੇ। ਦੇਖੋ, ਜੇ ਇਹਨਾਂ ਨੇ ਦੁੱਧ ਦਾ ਰੇਟ ਵਧਾਇਆ ਸੀ ਉਹ ਨਹੀਂ ਹਾਲੇ ਸਾਨੂੰ ਹਾਲੇ ਤੱਕ ਦਿੱਤਾ, ਉਹ ਹਾਲੇ ਦੁੱਧ ਦਾ ਉੱਥੇ ਦਾ ਉੱਥੇ ਰੇਟ ਖੜਾ। ਤੁਸੀਂ ਦੇਖਿਆ ਲੁਧਿਆਣੇ ਮੇਲਕਾ ਪਲਾਂਟ ਦੇ ਮੂਹਰੇ ਧਰਨਾ ਲੱਗਾ ਸੀਗਾ, ਉਸ ਦਿਨ ਉੱਥੇ ਮੰਤਰੀ ਜਾ ਕੇ ਮੰਨ ਆਏ ਕਿ ਅਸੀਂ ਕੁਛ ਪਰਸੈਂਟ ਵਧਾਵਾਂਗੇ, ਪਰ ਉਹ ਵੀ ਨਹੀਂ ਸਾਨੂੰ ਅੱਜ ਤੱਕ ਕਿਸੇ ਕਿਸਾਨ ਨੂੰ, ਡੇਅਰੀ ਵਾਲੇ ਨੂੰ ਕਿਸੇ ਵੀ ਮਿਲਿਆ। ਗਾਈਆਂ ਬਿਮਾਰ ਹੋਣ ਨਾਲ, ਮਹਾਂਮਾਰੀ ਫੈਲਣ ਨਾਲ, ਗੌਰਮੈਂਟ ਦੇ ਬੰਦਿਆਂ ਨੇ, ਅਫਸਰਾਂ ਨੇ ਇਹ ਲੋਕਾਂ 'ਚ ਗੱਲ ਫਸਾ ਦਿੱਤੀ ਕਿ ਉਹਨਾਂ ਗਾਈਆਂ ਦਾ ਦੁੱਧ ਵੀ ਨਹੀਂ ਪੀਣਾ ਚਾਹੀਦਾ। ਉਹ ਗਾਈਆਂ ਦਾ ਦੁੱਧ ਵੇਖ ਕਦਰੀ ਹੋ ਗਿਆ, ਅਤੇ ਦੁੱਧ ਅੱਗੇ 40% ਸੀ, ਗਊ ਮਾਤਾ ਬਿਮਾਰ ਹੋਣ ਨਾਲ ਉਹ 30% ਰਹਿ ਗਿਆ, 70% ਨਕਲੀ ਦੁੱਧ ਇਸ ਵੇਲੇ ਜਿਹੜਾ ਮਾਰਕੀਟ 'ਚ ਆ ਰਿਹਾ ਵਾ। ਜੇਕਰ ਸਰਕਾਰ ਨੇ ਉਹ 'ਤੇ ਵੀ ਪਾਬੰਦੀ ਨਾ ਲਾਈ, ਉਹ 'ਤੇ ਵੀ ਕੋਈ ਕਾਰਵਾਈ ਨਾ ਕੀਤੀ, ਔਰ ਲੋਕਾਂ ਦੇ ਵਿੱਚ ਨਕਲੀ ਦੁੱਧ ਪੀ ਕੇ ਬਹੁਤ ਵੱਡੀਆਂ ਬਿਮਾਰੀਆਂ ਆਉਣਗੀਆਂ, ਇਹ ਸਾਡੀ ਸਰਕਾਰ ਨੂੰ ਅਪੀਲ। ਮੈਂ ਧੰਨਵਾਦ ਕਰਦਾ ਅੱਜ ਕਿਸਾਨ ਯੂਨੀਅਨ ਦੀਆਂ ਅਲੱਗ ਅਲੱਗ ਜਿਹੜੀ ਸੰਸਥਾਵਾਂ ਜਿਹੜੀਆਂ ਜਲੰਧਰ ਸ਼ਹਿਰ ਦੇ ਨਾਲ ਜੁੜੀਆਂ ਅੱਜ, ਕਿਉਂਕਿ ਅਸੀਂ ਇਹਨਾਂ ਲੋਕਾਂ ਦੇ ਕਰਕੇ ਇਸ ਕੁਰਸੀ 'ਤੇ ਬੈਠੇ ਹਾਂ। ਪੰਜਾਬ 'ਚ ਜਿਹੜੀ ਸਰਕਾਰ ਬਣੀ ਹੈ, ਆਮ ਆਦਮੀ ਪਾਰਟੀ ਦੇ ਵਿੱਚ ਕਿਸਾਨ ਭਾਈਚਾਰੇ ਦਾ ਬਹੁਤ ਵੱਡਾ ਰੋਲ ਹੈ, ਇਹਨਾਂ ਬਦਲਾਵ ਦੇ ਰੂਪ ਦੇ ਵਿੱਚ 2022 ਦੇ ਵਿੱਚ 92 MLA ਜਿਹੜੇ ਸਾਨੂੰ ਦਿੱਤੇ ਆ, ਉਹਨਾਂ 'ਚ ਇਹਨਾਂ ਭਰਾਵਾਂ ਦਾ ਬਹੁਤ ਵੱਡਾ, ਇਹਨਾਂ ਪਰਿਵਾਰਾਂ ਦਾ ਬਹੁਤ ਯੋਗਦਾਨ ਹੈ। ਜੇ ਉਹਨਾਂ ਨੂੰ ਕੋਈ ਤਕਲੀਫ ਆਉਂਦੀ ਹੈ ਤਾਂ ਸਰਕਾਰ ਉਸ ਤਕਲੀਫ ਨੂੰ ਸੁਣਨ ਦੇ ਲਈ 24 ਘੰਟੇ ਹਾਜ਼ਰ ਹੈ। ਇਹਨਾਂ ਨੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਜਿਹੜੀਆਂ ਮੈਂ ਸਰਕਾਰ ਤੱਕ ਕਹਿਣਾ ਦੀਆਂ, ਜਿਹੜਾ ਸੁਨੇਹਾ ਦੁਆਬੇ ਦੇ ਕਿਸਾਨਾਂ ਦਾ, ਜਲੰਧਰ ਸ਼ਹਿਰ ਦੇ ਕਿਸਾਨਾਂ ਦਾ, ਉਹ ਮੈਂ 3 ਵਜੇ CM ਸਾਹਿਬ ਦੇ ਆਫਿਸ ਪਹੁੰਚਾਵਾਂਗਾ। ਉਹਦੇ ਵਿੱਚ ਜਿਹੜੀ ਖਾਸ ਮੰਗ ਹੈ ਕਿ ਜਿਹੜੇ ਇੱਕ ਬਹੁਤ ਵੱਡੀ ਇੱਕ ਜਿਹੜੀ ਬਿਮਾਰੀ ਅੱਜ ਆ ਰਹੀ ਹੈ ਗਊਆਂ ਦੇ ਨਾਲ, ਉਹ ਗਊਆਂ ਦੇ ਵਿੱਚ ਕਾਫੀ ਜਿਹੜੀਆਂ ਗਊਆਂ ਉਹਨਾਂ ਦੀ ਡੈਥ ਹੋ ਚੁੱਕੀ ਹੈ, ਮਰ ਗਈਆਂ ਗਊਆਂ ਦੀ ਜਿਹੜੀ ਗਿਣਤੀ ਘੱਟ ਗਈ ਹੈ। ਅਤੇ ਮੇਰੇ ਜਿਹੜੇ ਕਿਸਾਨ ਭਾਈ ਹੈ, ਮੇਰੇ ਬਜ਼ੁਰਗ ਜਿਨ੍ਹਾਂ ਕੋਲ, ਸਾਨੂੰ ਬਹੁਤ ਵਧੀਆ ਗੱਲ ਦੱਸੀ ਹੈ ਕਿ ਜਿਹੜੀ ਦੁੱਧ ਦੀ ਜਿਹੜੀ
ਘਟੀ ਨਹੀਂ। ਇਹਦੇ ਵਿੱਚ ਇਹਨਾਂ ਦਾ ਇਹ ਹੈ ਕਿ ਜਿਹੜੇ ਕੁਛ ਬਲੈਕਮੇਲਰ ਕੁਝ ਲੋਕ ਜਿਹੜੇ ਪੰਜਾਬ ਦੇ ਵਿੱਚ ਗਲਤ ਕੰਮ ਕਰਦੇ ਆ ਉਹ ਸ਼ਾਇਦ ਦੁੱਧ ਨਕਲੀ ਸਪਲਾਈ ਕਰ ਰਹੇ ਆ ਜਿਹਦੇ ਕਰਕੇ ਸਾਡੇ ਬੱਚਿਆਂ ਦਾ ਨੁਕਸਾਨ ਹੋ ਸਕਦਾ। ਅਸੀਂ ਇਮੀਡੀਏਟਲੀ ਉਹਦੇ ਵਿੱਚ DCP ਜਗਮੋਹਨ ਸਿੰਘ ਦੀ ਅਗਵਾਈ ਦੇ ਵਿੱਚ DC ਸਾਹਿਬ ਨੂੰ ਇੱਕ ਮੈਂ ਆਪਣੇ ਵੱਲੋਂ ਵੀ ਇੱਕ ਸੁਨੇਹਾ ਭੇਜ ਰਿਹਾ ਉਹਨੇ ਇਮੀਡੀਏਟ ਇੱਕ ਮੈਸੇਜ ਕਰ ਰਹੇ ਹਾਂ ਕਿ ਕੁਛ ਜਿਹੜੀ ਚੈਕਿੰਗ ਹੈ ਇਹਦੇ ਉੱਤੇ ਉਹ ਕੀਤੀ ਜਾਵੇ ਕਿਉਂਕਿ ਇਹ ਜਿਹੜਾ ਦੁੱਧ ਹੈ ਜੇ ਕੋਈ ਨਕਲੀ ਹੈ ਉਹ ਜੇ ਕੋਈ ਬੰਦਾ ਬਣਾ ਰਿਹਾ ਜਲੰਧਰ ਦੇ ਵਿੱਚ ਆ ਜਾਂ ਕੋਈ ਦੁਆਬੇ ਦੇ ਵਿੱਚ ਉਹ ਜਲਦ ਤੋਂ ਜਲਦ ਫੜਿਆ ਜਾਵੇ ਉਹਦੇ ਖਿਲਾਫ਼ ਜਿਹੜੀ ਕਾਨੂੰਨੀ ਕਾਰਵਾਈ ਹੈ ਸਖ਼ਤ ਤੋਂ ਸਖ਼ਤ ਕੀਤੀ ਜਾਏਗੀ ਉਸ ਬੰਦੇ ਨੂੰ ਬਖਸ਼ਿਆ ਨਹੀਂ ਜਾਏਗਾ। ਇੱਕ ਮਿੰਟ ਅਤੇ ਜਿਹੜੀ ਗਾਵਾਂ ਮਰੀਆਂ ਹੈ ਕਿ ਉਹਦਾ ਮੈਂ ਠੀਕ ਹੈ ਉਹ ਤੋਂ ਇਲਾਵਾ ਜਿਹੜੇ ਇਹਨਾਂ ਨੇ ਪੈਸੇ ਹੈ ਜਿਹੜੇ ਸਰਕਾਰੀ ਤੌਰ ਦੇ ਉੱਤੇ ਸੀ ਜਿਹੜੇ ਕੁਛ ਕੋਈ ਕੁਛ ਰੇਸ਼ੋ ਸਰਕਾਰ ਦੀ ਹੁੰਦੀ ਹੈ ਕੁਛ ਰੇਸ਼ੋ ਜਿਹੜੀਆਂ ਸਾਡੀਆਂ ਜਿਹੜੀਆਂ ਮਿੱਲਾਂ ਉਹਨਾਂ ਦੀ ਹੁੰਦੀਆਂ ਇਹ ਜਿਹੜੇ ਸਾਡੇ ਕਿਸਾਨ ਭਾਈ ਇਹਨਾਂ ਦਾ ਜਿਹੜਾ ਸ਼ੂਗਰ ਮਿੱਲ ਫਗਵਾੜਾ ਦੇ ਵਿੱਚ ਬਹੁਤ ਪੈਸੇ ਫਸੇ ਆ ਅਸੀਂ ਉਹ ਜਿਹੜੀ ਫਗਵਾੜਾ ਮਿੱਲ ਦੇ ਨਾਲ ਜਿਹੜੀ ਉਹਨਾਂ ਦੀ ਰੇਟਲ ਜਿਹੜੀ ਪ੍ਰੋਪਰਟੀ ਹੈ ਉਹਨਾਂ ਦੀ ਉਹ ਸਰਕਾਰ ਅਟੈਚ ਕਰਕੇ ਉਹਨੂੰ ਉਸ ਨੂੰ ਸੇਲ ਕਰਕੇ ਕਿਸਾਨਾਂ ਦਾ ਜਿਹੜਾ ਪੈਸਾ ਹੈ ਉਹ ਰਿਕਵਰ ਕਰਾ ਕੇ ਇਹਨਾਂ ਦੇ ਖਾਤਿਆਂ 'ਚ ਪਾਵਾਂਗੇ। ਉਸ ਤੋਂ ਇਲਾਵਾ 2 ਕਰੋੜ ਰੁਪਈਆ ਜਿਸ ਦਿਨ ਧਰਨੇ ਨੂੰ ਚੱਕਿਆ ਗਿਆ ਸੀ 1-1 ਕਰੋੜ ਦੀਆਂ 2 ਕਿਸ਼ਤਾਂ ਜਿਹੜੀਆਂ ਕਿਸਾਨਾਂ ਦੇ ਖਾਤੇ 'ਚ ਆ ਗਈਆਂ ਬਾਕੀ ਜਿਹੜਾ ਪੈਸਾ ਬਕਾਇਆ ਰਹਿੰਦਾ ਬੜੀ ਜਲਦੀ ਸਾਡੇ ਜਿਹੜੇ ਪੰਜਾਬ ਦੇ ਮੰਤਰੀ ਹੈ ਉਹ ਇਹਨਾਂ ਨਾਲ ਵਾਅਦਾ ਕਰਕੇ ਵੀ ਗਏ ਆ ਇਹਨਾਂ ਦਾ ਖਾਤੇ ਦੇ ਵਿੱਚ ਮੈਨੂੰ ਲੱਗਦਾ ਕਿ 1-2 ਦਿਨਾਂ ਦੇ ਵਿੱਚ ਬਾਕੀ ਪੈਸੇ ਵੀ ਆ ਜਾਣਗੇ। ਲੰਬੀ ਸਕਿਨ ਬਿਮਾਰੀ ਨਾਲ ਜਿਹੜੀਆਂ ਗਾਵਾਂ ਮਰੀਆਂ ਨੇ ਕਿ ਉਹਦਾ ਮੁਆਵਜ਼ਾ ਮਿਲੇਗਾ? ਉਹ ਜਿਹੜੀ ਗੱਲ ਹੈ ਉਹਦੇ ਉੱਤੇ ਮੈਂ ਚਾਹੁੰਦਾ ਕਿ CM ਸਾਹਿਬ ਜਲਦ ਤੋਂ ਜਲਦ ਕਮੇਟੀ ਗਠਿਤ ਕਰਨ ਪੂਰੇ ਪੰਜਾਬ ਦੇ ਵਿੱਚ ਸਰਵੇ ਕੀਤਾ ਜਾਵੇ ਕਿ ਜਿਹੜੇ ਜਿਹੜੇ ਪਰਿਵਾਰ ਦੇ ਕਿੰਨਾ ਨੁਕਸਾਨ ਹੈ ਜਿਹਨਾਂ ਲੋਕਾਂ ਜਲਦ ਜਿਹਨਾਂ ਕੋਲ ਹੈਗੀਆਂ 5 ਗਾਵਾਂ ਸੀ 5 ਹੀ ਮਰ ਗਈਆਂ ਉਸ ਕਿਸਾਨ ਦਾ ਕਿੱਥੋਂ ਰੋਜ਼ੀ ਰੋਟੀ ਚੱਲੂਗਾ ਅਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਆਪਣੇ ਕਿਸਾਨ ਭਾਈਆਂ ਦੇ ਨਾਲ ਇਹਨਾਂ ਵੱਲੋਂ ਵੀ ਅਤੇ ਆਪਣੇ ਵੱਲੋਂ ਵੀ ਕਿ ਜੋ ਬਣਦਾ ਜੋ ਕਿਸੇ ਕਿਸਾਨ ਦਾ ਕਿਸੇ ਦਾ 1 ਗਾਂ ਦਾ ਕਿਸੇ ਦਾ 5 ਗਾਂ ਦਾ ਕਿਸੇ 10 ਗਾਂ ਦਾ ਉਹਨੂੰ ਬਣਦਾ ਜੋ ਮਜਾਵਾ ਦਿੱਤਾ ਜਾਵੇ ਅਤੇ ਉਸ ਜਿਹੜਾ ਉਹ ਘਰ ਦਾ ਰੋਟੀ ਪਾਣੀ ਨਵੀਂ ਗਾਂ ਲੈ ਕੇ ਜਾਂ ਕਿਸੇ ਤਰੀਕੇ ਨਾਲ ਰੁਜ਼ਗਾਰ ਦੇ ਤੌਰ 'ਤੇ ਚਲਾ ਸਕੇ। 90 ਕਰੋੜ ਰੁਪਈਆ ਸਰਕਾਰ ਦਾ ਵੀ ਬਕਾਇਆ ਜਿਹੜਾ ਕਿਸਾਨਾਂ ਦੇ ਪ੍ਰਤੀ ਗੰਨੇ ਦਾ ਜਿਹੜਾ ਜੋ ਬਣਦਾ ਉਹਦੇ ਵਿੱਚੋਂ 7 ਤਰੀਕ ਤੋਂ ਪਹਿਲੇ ਇਹਨਾਂ ਨੂੰ ਹੋਰ ਵੀ ਦੇਵਾਂਗੇ ਜਿਹੜਾ ਬਕਾਇਆ ਰਹਿ ਜੂਗਾ ਉਹ ਵੀ ਬਹੁਤ ਜਲਦੀ ਰਿਲੀਜ਼ ਕਰ ਦੇ। ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਕਿਤੇ ਨਾ ਕਿਤੇ ਜਿਹੜੀ ਖਰਾਬ ਹੁੰਦੀ ਨਜ਼ਰ ਆ ਰਹੀ। ਕੱਲ੍ਹ ਵੀ ਜਿਹੜਾ ਬਿਆਸ ਦੇ ਵਿੱਚ ਡੇਰਾ ਸਮਰਥਕਾਂ ਅਤੇ ਨਿਹੰਗ ਸਿੰਘਾਂ ਦੇ ਵਿੱਚ ਖੂਨੀ ਟਕਰਾਵ ਹੋਇਆ ਹੈ ਉਹਨੂੰ ਕਿਵੇਂ ਦੇਖਦੇ? ਪੰਜਾਬ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਜੋ ਹੋਇਆ ਇਸ ਦੀ ਮੈਂ ਨਿੰਦਾ ਕਰਦਾ ਕਿਉਂਕਿ ਇੱਥੇ ਕੋਈ ਵੀ ਜਾਤ ਪਾਤ ਨਾਲ ਅਸੀਂ ਰਹਿੰਦੇ ਨਹੀਂ। ਪੰਜਾਬ ਇੱਕ ਐਸਾ ਪੰਜਾਬ ਹੈ ਜਿਹਦੇ ਵਿੱਚ ਮੁਸਲਿਮ ਸਿੱਖ ਈਸਾਈ ਸਾਰੇ ਅਸੀਂ ਇਕੱਠੇ ਰਹਿੰਦੇ ਹਾਂ ਇਹਦੇ ਸਾਰੇ ਭਾਈ ਭਾਈ ਹਾਂ ਸਾਡਾ ਸਾਰਿਆਂ ਦਾ ਜਿਹੜਾ ਪਿਆਰ ਹੈ 9 ਮਾਸ ਦਾ ਰਿਸ਼ਤਾ ਹੈ। ਪਰ ਜਿਹੜੀ ਇੱਕ ਘਟਨਾ ਬਿਆਸ ਦੇ ਵਿੱਚ ਹੋਈ ਹੈ ਉਸ ਦੀ ਮੈਂ ਬਿਲਕੁਲ ਵੀ ਮੈਨੂੰ ਉਹ ਚੀਜ਼ ਨੂੰ ਆਪਣੇ ਦਿਲ ਨਾਲ ਲੱਗੀ ਹੈ ਮੈਂ ਨਿੰਦਾ ਕਰਦਾ। ਇੱਦਾਂ ਦਾ ਕੰਮ ਪੰਜਾਬ 'ਚ ਨਹੀਂ ਹੋਣਾ ਚਾਹੀਦਾ ਕਿਉਂਕਿ ਪੰਜਾਬ ਦੀ ਮਿਸਾਲ ਪੂਰੇ ਵਰਲਡ ਦੇ ਵਿੱਚ ਹੈ ਕਿ ਇੱਥੇ ਸਾਰੇ ਭੈਣ ਭਰਾ ਉਮਰ ਕੇ ਰਹਿੰਦੇ ਆ। ਬਾਕੀ ਜਿਹੜੀ ਗੱਲ ਹੋਈ ਹੈ ਉਹ ਤਾਂ CM ਸਾਹਿਬ ਨੇ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿਸੇ ਘਟਨਾ ਦੇ ਉੱਤੇ ਪੰਜਾਬ ਦਾ DGP ਉਸ ਨਾਲ ਮੌਕੇ 'ਤੇ ਪਹੁੰਚਿਆ। ਉਹ ਕੱਲ੍ਹ ਬਿਆਸ ਦੇ ਵਿੱਚ DGP ਸਾਹਿਬ ਨੂੰ ਪੰਜਾਬ ਸਰਕਾਰ ਨੇ ਭੇਜਿਆ। ਬਾਕੀ ਜਿਹੜੇ ਕੋਈ ਸ਼ਰਾਰਤੀ ਲੋਕ ਪੰਜਾਬ ਨੂੰ ਮਾਹੌਲ ਖਰਾਬ ਜਾਂ ਪੰਜਾਬ 'ਚ ਅੱਗ ਲਗਾਉਣਾ ਚਾਹੁੰਦੇ ਆ ਉਹ ਲੋਕ ਸਲਾਖਾਂ ਪਿੱਛੇ ਬਹੁਤ ਜਲਦੀ ਕੁਛ। ਰਾਧਾ ਸਵਾਮੀ ਡੇਰਾ ਬਿਆਸ ਔਰ ਨਿਹੰਗ ਸਿੰਘੋ ਕੇ ਸਮਰਥਕੋਂ ਮੇਂ ਖੂਨੀ ਟਕਰਾਓ ਕੇ ਬਾਅਦ ਸੁਬਹ ਸੇ ਹੀ ਪੁਲਿਸ ਪ੍ਰਸ਼ਾਸਨ ਬਿਆਸ ਮੇਂ ਬੜੀ ਸੰਖਿਆ ਮੇਂ ਤੈਨਾਤ ਹੈ। ਇਸ ਦੌਰਾਨ ਸਿੱਖ ਜਥੇਬੰਦੀਓਂ ਕੇ ਨੇਤਾ ਬਲਬੀਰ ਸਿੰਘ ਮੁੱਛਲ ਨੇ ਪੱਤਰਕਾਰੋਂ ਸੇ ਬਾਤਚੀਤ ਕਰਤੇ ਹੋਏ ਕਿਹਾ ਕਿ ਸੁਬਹ ਸੇ ਹੀ ਪੁਲਿਸ ਕੇ ਉੱਚ ਅਧਿਕਾਰੀ ਯਹਾਂ ਪਹੁੰਚ ਕਰ ਉਨਕੇ ਸਾਥ ਬਾਤਚੀਤ ਕਰ ਰਹੇ ਹੈ ਲੇਕਿਨ ਅਭੀ ਤੱਕ ਡੇਰਾ ਰਾਧਾ ਸਵਾਮੀ ਬਿਆਸ ਕੇ ਉੱਪਰ ਕਿਸੇ ਵੀ ਤਰ੍ਹਾਂ ਕੀ ਕੋਈ ਵੀ ਕਾਰਵਾਈ ਨਹੀਂ ਕੀ ਗਈ। ਉਹਨੇ ਸਰਕਾਰ ਔਰ ਪ੍ਰਸ਼ਾਸਨ ਕੋ ਚੇਤਾਵਨੀ ਦੇਤੇ ਹੋਏ ਕਿਹਾ ਕਿ ਅਗਰ 24 ਘੰਟੋਂ ਤੱਕ ਪ੍ਰਸ਼ਾਸਨ ਨੇ ਡੇਰਾ ਰਾਧਾ ਸਵਾਮੀ ਕੇ ਉੱਪਰ ਕਾਰਵਾਈ ਨਾ ਕੀ ਤੋ ਨਿਹੰਗ ਸਿੰਘ ਬੜੀ ਸੰਖਿਆ ਮੇਂ ਯਹਾਂ ਪਹੁੰਚ ਕਰ ਰੋਸ ਪ੍ਰਦਰਸ਼ਨ ਕਰੇਂਗੇ ਔਰ ਫਿਰ ਵੀ ਆਪਣਾ ਇਨਸਾਫ ਖੁਦ ਆਪਣੇ ਤਰੀਕੇ ਸੇ ਲੇਂਗੇ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਵੇਖੋ ਜੀ, ਜੋ ਸਾਡੇ ਸਤਿਕਾਰਯੋਗ ਮਹਾਂਪੁਰਸ਼ ਜਥੇਦਾਰ ਬਾਬਾ ਗੱਜਣ ਸਿੰਘ ਜੀ ਹੈੱਡ ਬਾਬਾ ਬਕਾਲਾ ਸਾਹਿਬ ਦੇ ਤਰਨਾ ਦਲ ਦੇ ਮੁਖੀ ਨੇ, ਉਹਨਾਂ ਨੇ ਸਾਰੀਆਂ ਸੰਪਰਦਾਵਾਂ ਨੂੰ ਸੁਨੇਹਾ ਲਾ ਦਿੱਤਾ ਵਾ ਅਤੇ ਸੰਪਰਦਾਵਾਂ ਹੁਣ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਉਹਨਾਂ ਨੇ ਜਿਹੜਾ DGP ਇੱਥੇ ਆਇਆ ਹੈ ਅਤੇ ਨਾਲ SSP ਜਿਹੜੇ ਗਏ ਹੋਣਗੇ ਦੱਸਿਆ ਉਹਨਾਂ ਨੇ ਕਿ ਸਾਡੇ 1 ਘੰਟਾ ਉਹਨਾਂ ਨਾਲ ਕਿ ਜਲਦ ਜੇ ਉਹ ਕਾਰਵਾਈ ਪ੍ਰਸ਼ਾਸਨ ਉਹਨਾਂ ਦੇ ਗੁੰਡਿਆਂ ਦੇ ਕਿਉਂਕਿ ਇੱਕ ਤਰਸੇਮ ਆ ਨਿਰਮਲ ਵਾ ਅਤੇ ਹੋਰ ਵੀ ਜਿਹੜੇ ਮੇਨ ਇੱਥੋਂ ਦੇ ਜਿਹੜੇ ਨਾਲ ਲੈ ਕੇ ਗੁੰਡਿਆਂ ਨੂੰ ਟਰੈਕਟਰ ਟਰਾਲੀਆਂ ਪੂਰੀਆਂ ਇੱਟਾਂ ਰੋੜਿਆਂ ਨਾਲ ਅਤੇ ਹਥਿਆਰ ਅਤੇ ਇਹ 3 ਦਿਨਾਂ ਤੋਂ ਪ੍ਰੋਗਰਾਮ ਬਣਾਇਆ ਜਾ ਰਿਹਾ ਸੀ ਹਮਲਾ ਕਰਨ ਦੀਆਂ ਜਿਹੜੀਆਂ ਇਹਨਾਂ ਦੀਆਂ ਤਿਆਰੀਆਂ ਸਨ। ਜਦੋਂ ਇਹਨਾਂ ਨੇ ਗੁਰੂ ਘਰ 'ਤੇ ਨਾਲੇ ਹਮਲਾ ਕੀਤਾ ਅਤੇ ਨਾਲ ਹੀ ਸਿੰਘਾਂ ਦੇ ਉੱਤੇ ਹਮਲਾ ਕਰਕੇ ਸਿੰਘ ਜ਼ਖਮੀ ਕਰ ਦਿੱਤੇ ਨੇ, ਜਿਹੜੇ ਕੈਡੀ ਹਸਪਤਾਲ ਦੇ ਵਿੱਚ ਅੰਮ੍ਰਿਤਸਰ ਰੈਫਰ ਦਾਖਲ ਕਰਵਾ ਦਿੱਤੇ ਨੇ, ਬਾਬਾ ਬਕਾਲਾ ਸਾਹਿਬ ਤੋਂ ਰੈਫਰ ਕਰ ਦਿੱਤੇ ਸਨ।
ਅਤੇ ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਸ਼ਾਂਤ ਰਹਿਣਾ ਚਾਹੁੰਦੇ ਜੇ, ਪਰ ਪੰਜਾਬ ਸਰਕਾਰ ਜੇ ਸ਼ਾਂਤ ਸਾਨੂੰ ਰੱਖਣਾ ਚਾਹੁੰਦੀ ਹੈ ਤਾਂ ਜਲਦ ਇਹਨਾਂ ਗੁੰਡਿਆਂ ਦੇ ਉੱਤੇ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਸੁੱਟ ਦੇਣ, ਨਹੀਂ ਤਾਂ ਜੋ ਜਥੇਦਾਰ ਜਥੇਬੰਦੀਆਂ ਇੱਥੇ ਪੰਜਾਬ ਦੀਆਂ ਨੇ ਬਾਬਾ ਜੀ ਨਾਲ, ਬਾਬਾ ਗੱਜਣ ਸਿੰਘ ਜੀ ਹੁਣਾਂ ਨਾਲ ਪਿਆਰ ਕਰਦੀਆਂ ਨੇ, ਉਹ ਵੀਰਾਂ ਘੱਤ ਕੇ ਪਿੰਡਾਂ ਦੇ ਵਿੱਚੋਂ ਤੁਰ ਪਈਆਂ ਨੇ, ਅਤੇ ਜਲਦ ਹੀ ਕਾਰਵਾਈ ਕਰਕੇ ਇਹਨਾਂ ਗੁੰਡਿਆਂ ਨੂੰ ਸਲਾਖਾਂ ਦੇ ਅੰਦਰ ਸੁੱਟ ਦਿਓ, ਨਹੀਂ ਤਾਂ ਸਾਹਮਣੇ ਤੁਹਾਨੂੰ ਔਖੇ ਹੋ ਜਾਣੇ ਜੇ। ਬਾਬਾ ਜੀ ਨੇ ਕਹਿਤਾ ਜੇ ਸਰਕਾਰ ਨੇ ਸਾਨੂੰ ਨਿਆਂ ਦੇ ਦਿੱਤਾ ਠੀਕ ਹੈ, ਨਹੀਂ ਤਾਂ ਫਿਰ ਖਾਲਸਾ ਆਪ ਖੁਦ ਖੁਦਾ ਆਪ ਖੁਦ ਇਹ ਨਿਆਂ ਲੈਣਗੇ, ਅਤੇ ਜ਼ਿੰਮੇਵਾਰੀ ਸਾਰੀ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਹੋਵੇਗੀ। ਵੀਰਾਂ ਘੱਤ ਕੇ ਇਹਦੇ ਡੇਰੇ ਵੱਲ ਨੂੰ ਜਾਵਾਂਗੇ, ਜਿੱਦਾਂ ਇਹ ਡੇਰੇ ਨੂੰ ਚੜ੍ਹੇ ਨੇ, ਜਿਹੜੀ ਇਹਨਾਂ ਨੇ ਭਾਜੀ ਪਾਈ ਆ ਹੁਣ ਲਾਉਣੀ ਵੀ ਆਉਂਦੀ ਆ, ਪਰ ਉਹਨਾਂ ਨੇ ਪ੍ਰਸ਼ਾਸਨ ਨੂੰ ਸਮਾਂ ਦੇ ਦਿੱਤਾ ਜੇ ਪ੍ਰਸ਼ਾਸਨ ਕਾਰਵਾਈ ਕਰ ਦੂ ਠੀਕ ਹੈ, ਨਹੀਂ ਤਾਂ ਫਿਰ ਖਾਲਸਾ ਤਿਆਰ ਪਰ ਤਿਆਰ ਹੈ। ਅਤੇ ਇਹ ਬੜੇ ਚਿਰ ਤੋਂ ਗੁਰੂ ਘਰ ਦੀ ਕਰ ਆ ਰਹੇ ਜੀ, ਵੜੈਚ ਪਿੰਡ ਦੇ ਵਿੱਚ ਗੁਰੂ ਘਰ ਬੜਾ ਸ਼ਾਨਦਾਰ ਬਣਿਆ ਸੀ, ਪਹਿਲਾਂ ਗੁਰੂ ਘਰ ਦੀਆਂ ਇਹਨਾਂ ਨੇ ਲਾਈਟਾਂ ਕੱਟੀਆਂ, ਫਿਰ ਹੌਲੀ ਜਿਹੀ ਇਹਨਾਂ ਨੇ ਸ਼ਾਨ ਸਾਹਿਬ ਉਤਾਰਿਆ, ਉਹ ਆਲੇ ਦੁਆਲੇ ਕੰਧ ਕਰਤੀ ਕੋਈ ਅੰਦਰ ਨਾ ਜਾਵੇ, ਉਦੋਂ ਵੀ ਜਥੇਬੰਦੀਆਂ ਨੇ ਬੜੇ ਮੋਰਚੇ ਲਾਏ। ਬਿਆਸਾ ਦਰਿਆ ਜਿਹੜਾ ਵਾ ਉਹ ਆਪਣਾ ਵਹਿਣ ਨਾਲ ਤੁਰਿਆ ਜਾ ਰਿਹਾ ਸੀ, ਇਹਨਾਂ ਨੇ ਪੱਥਰਾਂ ਦੇ ਨਾਲ ਬਿਆਸਾ ਦਰਿਆ ਦੇ ਵਿੱਚ ਰੋਕ ਲਾ ਕੇ, ਅਤੇ ਜਿਹੜੀ ਉਹ ਹੁਣ ਬਿਆਸਾ ਦਰਿਆ ਦਾ ਪਾਣੀ ਆ ਉਹ ਢਿਲਵਾਲ ਨੂੰ ਤੁਰਿਆ ਜਾ ਰਿਹਾ। ਦੂਸਰਾ ਇਹਨਾਂ ਨੇ ਪਤਾ ਨਹੀਂ ਕਿੰਨੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕੀਤੇ ਨੇ ਗਰੀਬਾਂ ਦੀਆਂ, ਦੇ ਖੋਲੇ ਨੇ ਘਰ ਕਈਆਂ ਦੇ ਢਾਹ ਕੇ, ਕਹਿਤਾ ਤੁਹਾਨੂੰ ਉੱਥੇ ਪਾ ਕੇ ਦੇ ਦੇਵਾਂਗੇ, ਜਿਹੜਾ ਇਹਨਾਂ ਦੇ ਸਾਰਾ ਕਬਜ਼ੇ ਦੇ ਵਿੱਚ ਵਾ, ਪਤਾ ਨਹੀਂ ਕਦੋਂ ਕਦੋਂ ਘਰੋਂ ਕੱਢ ਦੇਣਾ, ਕਿਉਂਕਿ ਇਹਨਾਂ ਦੇ ਕਚਹਿਰੀ ਜਿਹੜੀ ਇਹਨਾਂ ਨੇ ਸਬ ਡਿਵੀਜ਼ਨ ਬਣਾਈ ਇੱਥੇ, ਉੱਥੇ ਤਹਿਸੀਲਦਾਰ ਇਹਨਾਂ ਦੇ, SDM ਇਹਨਾਂ ਦੇ ਇੰਨੀ ਗੁੰਡਾਗਰਦੀ ਕਰ ਰਹੇ ਨੇ। ਇਹ ਗੁੰਡਾਗਰਦੀ ਕਰਨ ਤੋਂ ਬਾਹਰੀ ਨੇ, ਪਰ ਇਹ ਬਰਦਾਸ਼ਤ ਜਿਹੜਾ ਅੱਜ ਇਹਨਾਂ ਨੇ ਗੁਰੂ ਘਰ 'ਤੇ ਹਮਲਾ ਕੀਤਾ ਹੈ, ਮੇਰੀ ਇਹ ਸਿੱਖ ਕੌਮ ਨੂੰ ਅਤੇ ਸਿੱਖ ਸੰਸਥਾਵਾਂ ਨੂੰ ਬੇਨਤੀ ਹੈ ਕਿ ਅੱਜ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਆਪਾਂ ਇਹਨਾਂ ਨੂੰ ਅੱਜ ਜਵਾਬ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿੱਖ ਕੌਮ ਦਾ ਬੜਾ ਵੱਡਾ ਅੱਗੇ ਵੀ ਨੁਕਸਾਨ ਕੀਤਾ ਅਤੇ ਅਗਾਂਹ ਵੀ ਕਰ ਸਕਦੇ ਨੇ। ਫਿਰ ਦੂਸਰੀ ਮੇਰੀ ਬੇਨਤੀ ਹੈ ਕਿ ਮੈਂ DC ਸਾਹਿਬ ਅੰਮ੍ਰਿਤਸਰ ਨੂੰ ਲਿਖਤੀ ਰਿਟਰਨ ਦੇ ਕੇ ਆਇਆ ਕਿ ਬਿਆਸਾ ਦਰਿਆ ਦੇ ਵਿੱਚ ਇਹਨੂੰ ਬਿਆਸਾ ਦਰਿਆ ਨੂੰ ਪਵਿੱਤਰ ਦਾ ਦਰਜਾ ਦਿੱਤਾ ਗਿਆ ਹੈ, ਪਵਿੱਤਰ ਜਲ ਹੈ, ਪਰ ਇਹ ਡੇਰੇ ਦਾ ਸਾਰਾ ਗੰਦਾ ਪਾਣੀ ਜਿਹੜਾ ਵਾ ਆਪਣਾ ਇਹ ਡੇਰੇ ਦੇ ਵਿੱਚ ਪਾ ਰਿਹਾ ਵਾ, ਬੜੀ ਧੱਕੇਸ਼ਾਹੀ ਕਰ ਰਿਹਾ ਵਾ, ਬਿਆਸਾ ਦਰਿਆ ਦੇ ਵਿੱਚ ਪਾ ਰਿਹਾ ਵਾ। ਜਿਹੜੇ ਉਹ ਬਿਆਸਾ ਦਰਿਆ ਦੇ ਜਲ ਨੇ ਉਹ ਬੜੇ ਪਵਿੱਤਰ ਸਥਾਨਾਂ ਨੂੰ ਜਾਂਦੇ ਨੇ, ਗੁਰੂ ਘਰਾਂ ਦੇ ਲਾਗੇ ਆਣ ਕੇ ਇਹ ਮਾੜੇ ਕਰਮ ਕਰਦੇ ਨੇ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਤਾਂ ਪ੍ਰਸ਼ਾਸਨ ਕਾਰਵਾਈ ਕਰ ਦੇਵੇ ਤਾਂ ਠੀਕ ਹੈ, ਇਹਨਾਂ ਦੇ ਉੱਤੇ ਮੇਨ ਜਿਹੜੇ ਬੰਦੇ ਨੇ ਅਤੇ ਜਿਹੜੇ ਨਾਲ ਟਰੈਕਟਰ ਟਰਾਲੀਆਂ ਭਰ ਕੇ ਪ੍ਰਸ਼ਾਸਨ ਨੂੰ ਸਾਰਿਆਂ ਦਾ ਪਤਾ ਕਿਹੜੇ, ਕਿਉਂਕਿ ਪ੍ਰਸ਼ਾਸਨ ਮੌਕੇ 'ਤੇ ਸੀ, ਪਤਾ ਲੱਗ ਰਿਹਾ ਵਾ ਕਿ ਜਿਹੜਾ ਪ੍ਰਸ਼ਾਸਨ ਵਾ ਉਹ ਇਹਨਾਂ ਦਾ ਝੋਲੀ ਚੁੱਕ ਵਾ ਜੀ। ਜੇ ਤਾਂ ਨਾ ਹੁੰਦਾ ਤਾਂ ਹੁਣ ਕਾਰਵਾਈ ਕਰਕੇ ਅਤੇ FIR ਬਾਬਾ ਜੀ ਨੂੰ ਦੇ ਆਉਂਦੇ ਕਿ ਆਲੋ ਜੀ FIR ਦਰਜ ਕਰਤੀ 307 ਜਿਹੜੀ ਲੱਗਣੀ, ਭੰਨ ਤੋੜ ਕੀਤੀ ਹੈ, ਗੁਰੂ ਘਰ 295 ਲੱਗਣੀ ਹੈ, ਜਿਹੜੇ ਸਿੰਘ ਜ਼ਖਮੀ ਹੋਏ ਨੇ ਉਹਦੇ ਨਾਲ ਛੱਬੀਆਂ ਲੱਗਣੀਆਂ ਨੇ, ਜਿਹੜੀਆਂ 25 ਲੱਗਣੀਆਂ, ਬਾਹਾਂ ਟੁੱਟ ਗਈਆਂ ਨੇ, ਸਿਰ ਪਾਟੇ ਨੇ, ਪਰ ਕੋਈ ਅਜੇ ਤੱਕ FIR ਦਰਜ ਨਹੀਂ ਹੋਈ। ਜੇਕਰ ਇਹ ਸਿੰਘ ਉਹਦੇ ਡੇਰੇ ਵੱਲ ਨੂੰ ਜਾ ਕੇ ਕੋਈ ਹਮਲਾ ਕਰ ਦਿੰਦੇ ਤਾਂ ਮੇਰੇ ਹਿਸਾਬ ਨਾਲ ਇਹੋ ਪੁਲਿਸ ਨੇ, ਇਹੋ ਵਰਦੀਆਂ ਵਾਲਿਆਂ ਨੇ ਫੜ ਕੇ ਉਹ ਸਿੰਘਾਂ ਨੂੰ ਜੇਲ੍ਹਾਂ ਦੇ ਸੁੱਟ ਦੇਣਾ ਸੀ। ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਕੇ ਮੈਨੇਜਿੰਗ ਡਾਇਰੈਕਟਰ ਡਾਕਟਰ ਮੰਗਲ ਸਿੰਘ ਕਿਸ਼ਨਪੁਰੀ ਔਰ ਅਹਿਸਾਸ ਕਿਸ਼ਨਪੁਰੀ ਫਾਊਂਡੇਸ਼ਨ ਕੀ ਔਰ ਸੇ ਸਰਕਾਰੀ ਪ੍ਰਾਇਮਰੀ ਸਕੂਲ ਨੰਬਰ 2 ਚੰਡਿਆਲਾ ਗੁਰੂ ਸਕੂਲ ਕੇ 2 ਸ਼ਾਨਦਾਰ ਕਮਰੇ ਤਿਆਰ ਕਰਵਾਏ ਗਏ ਤਾਂ ਕਿ ਸਕੂਲ ਕੇ ਬੱਚੋਂ ਕੋ ਪੜ੍ਹਨੇ ਮੇਂ ਕਿਸੇ ਵੀ ਤਰ੍ਹਾਂ ਕੀ ਰੁਕਾਵਟ ਨਾ ਆਏ। ਇਸੀ ਕੇ ਤਹਿਤ ਕੈਬਨਿਟ ਮੰਤਰੀ ਹਰਭਜਨ ਸਿੰਘ ETO ਨੇ ਇਨ ਕਮਰੋਂ ਕਾ ਉਦਘਾਟਨ ਕੀਆ ਔਰ ਅਹਿਸਾਸ ਕਿਸ਼ਨਪੁਰੀ ਫਾਊਂਡੇਸ਼ਨ ਕੇ ਕਾਮ ਕੋ ਸਰਾਹਾ। ਉਹਨੇ ਕਿਹਾ ਕਿ ਬੱਚੋਂ ਕੇ ਬੈਠਨੇ ਕੇ ਲੀਏ ਕਿਸ਼ਨਪੁਰੀ ਫਾਊਂਡੇਸ਼ਨ ਕੀ ਔਰ ਸੇ ਕਮਰੇ ਤਿਆਰ ਕਰਵਾਨਾ ਸਰਾਹਨੀਏ ਹੈ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ETO ਨੇ ਬਤਾਇਆ ਕਿ ਕਮਰੋਂ ਕੀ ਹਾਲਤ ਬਹੁਤ ਖਸਤਾ ਥੀ ਤੋ ਵਹੀਂ ਇਸ ਮੌਕੇ ਪਰ ਬੋਲਤੇ ਹੋਏ ਡਾਕਟਰ ਮੰਗਲ ਸਿੰਘ ਕਿਸ਼ਨਪੁਰੀ ਨੇ ਕਿਹਾ ਕਿ ਇਹ ਕਿਸ਼ਨਪੁਰੀ ਫਾਊਂਡੇਸ਼ਨ ਬੱਚੋਂ ਕੀ ਪੜ੍ਹਾਈ ਸੰਬੰਧੀ ਕਿਸੇ ਵੀ ਮਦਦ ਕੇ ਲੀਏ ਵਚਨਬੱਧ ਹੈ। ਉਹਨੇ ਆਏ ਹੋਏ ਸਭੀ ਮੁੱਖ ਮਹਿਮਾਨੋਂ ਕਾ ਧੰਨਵਾਦ ਵੀ ਕੀਆ। ਇਸ ਮੌਕੇ ਪਰ DEO ਰਾਜੇਸ਼ ਸ਼ਰਮਾ, ਸਰਬਜੀਤ ਸਿੰਘ, ਡਿੰਪੀ, ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਚੰਡਿਆਲਾ ਗੁਰੂ ਕੀ ਪ੍ਰਿੰਸੀਪਲ ਅਮਰਪ੍ਰੀਤ ਕੌਰ, ਨਰੇਸ਼ ਪਾਠਕ, ਰਜਨੀਸ਼ ਜੈਨ, ਸਤਿੰਦਰ ਸਿੰਘ, ਕੁਲਦੀਪ ਸਿੰਘ, ਸਾਹਿਲ ਸ਼ਰਮਾ, ਬਲਵੀਰ ਸਿੰਘ, ਹਰਦੀਪ ਕੌਰ, ਸੰਦੀਪ ਸਿੰਘ ਚੰਦੀ, ਮੈਡਮ ਜੋਤੀ, ਕਮਲਜੀਤ ਸਿੰਘ, ਜਸਵਿੰਦਰ ਸਿੰਘ, ਰਾਜ ਰਾਣੀ, ਪ੍ਰਹਲਾਦ ਸਿੰਘ, ਸਤਨਾਮ ਸਿੰਘ ਔਰ ਕੁਲਦੀਪ ਸਿੰਘ ਵੀ ਮੌਜੂਦ ਰਹੇ। ਜੰਡਿਆਲਾ ਗੁਰੂ ਸੇ ਹਲਚਲ ਕੇ ਲੀਏ ਅਸ਼ਵਨੀ ਸ਼ਰਮਾ ਕੀ ਰਿਪੋਰਟ। ਗਵਰਨਮੈਂਟ ਐਲੀਮੈਂਟਰੀ ਸਕੂਲ ਦੇ ਅਧਿਆਪਕ ਨੇ ਮੇਰੇ ਨਾਲ ਸੰਪਰਕ ਕੀਤਾ ਸੀਗਾ ਕਿ ਸਾਡੇ ਇੱਕ ਸਕੂਲ ਦੇਖੋ ਆ ਕੇ, ਅਸੀਂ ਇੱਕ ਦਿਨ ਸਕੂਲ ਦੇਖਿਆ ਆ ਕੇ ਉਹਦੇ ਕਮਰੇ ਸਾਰੇ ਡਿੱਗੇ ਹੋਏ ਸੀ, ਬੱਚਿਆਂ ਦੇ ਬੈਠਣ ਥਾਂ ਨਹੀਂ ਸੀ, ਅਤੇ ਅਸੀਂ ਅਹਿਸਾਸ
फाउंडेशन के मैंबर ने सलाह की कि सानू कुछ करना चाहिए तो वो वास्ते असी विजिट किया और कमरे इन्होंने वादा किया कि असं तुम दो कमरे जोड़े आ बना के देंगे। तो पिछले समय में असं लगातार काम ध्यान रखा और अब दो कमरे जोड़े पूरे तैयार हो गया। तो मैं सारे ही जोड़े एहसास के मैंबरस ने उन्हों का बहुत धन्यवादी है कि उन्होंने योगदान सदका ही एक काम निपट चल सकता है और ये सब तो बड़ा योगदान साढ़े डीओ राजेश जी का एक कम तो लैवल से कम रुक गया भी इतने बन नहीं सकते पर डीओ साहब ने आप इंट्रस्ट लैके भी नहीं भी बनाओ ये बनने चाहिए है। तो मंत्री साहब भगत सिंह डीओ साहब ने इन्हें सारे बड़ा कोशिश की और अं एक कमरे बनाने कामयाब हो चुके हैं। तो मैं बहुत कुछ नहीं कहता है साडा एक मिशन है कि कोई बच्चा पढ़ाई तो विरवा नहीं रहना चाहिए उन छत मिलनी चाहिए है। तो असं उस वास्ते उपराला किया कि बच्चे जोड़े इस इलाके पढ़ते हैं उन्होंने लागे स्कूल मिले और चंगा स्कूल मिले। सरकारी एलीमेंट्री स्कूल नंबर 2 जंडियाला गुरु के साढ़े बहुत ही सत्कारयोग सरदार मंगल सिंह जी किशनपुरी इन्हों की योग अगवाई से एहसास फाउंडेशन द्वारा इस स्कूल के पिछले समय विजिट किया और स्कूल का काफ़ी मंदा हाल सीगा बच्चों के बैठने लिए प्रबंध नहीं सीगा ये जड़े रूम्स ने बहुत खस्ता हालत के जा चुके थे और बच्चे बड़ी मुश्किल नाल रहिंदे सीगे। सो उदो फिर किशनपुरी साहब ने एक वादा किया कि 2 कमरे एहसास फाउंडेशन की मदद के नाल इस स्कूल के उसारे जाएंगे ता कि बच्चों को किसी तरह की मुश्किल ना आए। सो अज मैनू बड़ी खुशी है कि इस स्कूल के 2 कमरे जड़े ने वैल फर्निश्ड करके एहसास फाउंडेशन ने सरदार मंगल सिंह जी किशनपुरी के योग अगवाई के सिक्ख्या विभाग ने स्कूल ने दिते ने। मैं सारे अध्यापकों का सारे इलाके का और खास तौर पर मंगल सिंह जी का जिन्हों के उदम सदका यह कार्य नेपरे चढ़िया उन्होंने सारे का बहुत धन्यवादी हाँ। तो समुचे इलाके वधाई देना है कि उन्हों के बच्चे हूँ सेफ स्कूल के बैठ के सेफ क्लासरूम के बैठ के अपनी पढ़ाई जी है वो जारी रखे। खास तौर पर धन्यवाद इतों के अध्यापक साहबान का जिन्होंने बड़ा सहयोग दिता है ये इस उसारी के जिन्होंने बच्चों का भविख बना है बड़ा माण आ अध्यापकों के जड़े दिन रात मेहनत करके छोटे छोटे बच्चों जड़े ने अपने मकान पर पहुँचाते हैं। पृथ्वी वेलफेयर क्लब की तरफ से बठिंडा के MST हॉल में जरूरतमंद 50 लोगों को डुप्लीकेट अंग दान दिए गए। इस समागम में विशेष तौर पर पहुंचे पंजाब के कैबिनेट मंत्री बलजीत कौर ने यह अंग जरूरतमंद लोगों को अपने हाथ से वितरित किए। इस दौरान कैबिनेट मंत्री के साथ विधायक जगरूप सिंह गिल, DC और क्लब के प्रधान एडवोकेट चौहान ने आए हुए सभी लोगों का धन्यवाद किया। अपने संबोधन में कैबिनेट मंत्री बलजीत कौर ने हैंडीकैप्ड लोगों को कोटे में नौकरी दी जाने की बात भी कही। बठिंडा से हलचल के लिए नरेश कुमार की रिपोर्ट। देखो जे कोई इस तरह के स्पैशल केस ने भी किसी प्राइवेट अदारे चो सिर्फ हैंडीकैप होने करके कढ़िया गया तो उन्होंने असी जांच परख लवेंगे कि क्यों कढ़िया गया। बाकी जो सरकारी नौकरियों की गल करते हैं तो जिथे भी कितने नौकरियां निकलनगियां वो हैंडीकैप कोटा असी उवें ही बरकरार रखांगे। मेरा नाम मनिंदर सिंह चौहान है, मैं पृथ्वी चैरिटेबल का प्रधान है जी। तो अज जो सा कैंप लगाया गया वो विकलांग लोगों वास्ते लगाया गया। इस असी विकलांग जो कि एक्सीडेंटा जिन्हों के अंग पैर कट जाते हैं या पोलियोग्रस्त होंगे असी उन्होंने अज अंग लगा रहे हैं। तो तकरीबन अज पंजाब के तकरीबन असी इन्हों अंग लगा रहे हैं लोगों के। जल्द ही असी बठिंडा इसका सेंटर भी खोलन जा रहे हैं जिथे फ्री ऑफ कॉस्ट असी मैं किरणजीत बठिंडे की रहने वाली हाँ। मैं हैंडीकैप एसोसीएशन की मैंबर हाँ। तो मैं ये सरकार को यही कहना चाहनी हाँ भी जिमें सानू गवर्नमेंट जॉब चाहिए है, ठीक है। जिमें कि साड़ी पेंशन 1500 रुपया, 1500 ना सा गुजारा नहीं होंगे। जो असी कोई भी गवर्नमेंट जॉब लई फॉर्म फिल करते हैं वो साडा 500, मैं आप खुद ने 625 रुपये फीस ड्राफ्ट कटवाया, एक का 500 रुपया। इन्ने इन्ने ड्राफ्ट कटा के तो सानू बचूगा कि सानू ये भी नहीं गरंटी भी सानू जॉब मिलेगी कि नहीं। तो मैं सरकार को यही अपील करना चाहनी हाँ सानू साड़ी विद्या के योग्यता के अनुसार सानू जॉब दी जाए। मेरा नाम
एडवोकेट जी एस जोशी, मैं वाइस प्रेजिडेंट हाँ जी पृथ्वी चैरिटेबल ट्रस्ट का। तो असं काफ़ी समय तो लोगों की हेल्प करते आ रहे हैं जी, काफ़ी समय तो चैरिटेबल असं इवेंट करते आ रहे हैं। तो जो असं मैडिकल कैंप करते से ज़्यादातर लोग विकलांग लोग आते हैं, तो वो सानू कहते भी तुम साढ़े वास्ते की कर सकते हो, तो असं सोचा एक टीचा लिया भी समाज के मुख्यधारा के जोड़े दिव्यांग लोग ने उन्होंने भी रखते हुए इन्हों की भी कोई हैल्प की जाए, तो असी एक टीचा लिया जी, असी एक विकलांग केंद्र खोलन जा रहे हैं बठिंडे बहुत ही जल्दी। तो असी जो बनौटे अंग ने प्रोस्थैटिक लिम्स ने जिन्हों के किसी दुर्घटना के पैर दुर्घटनाग्रस्त हो जाते हैं कट्टे जाते हैं, असी फ्री ऑफ कॉस्ट उन्होंने नकली अंग बनौटी अंग ला के देवे। तो असी सरकार भी यही सरकार भी चाहते हैं भी सरकार भी साड़ी इस चंगी मुहिम के कुछ मदद करे, तो समाज के मुख्य लोगों असं कहने भी तुम अगे आके साड़ी इस संस्था की भी मदद करो। नगर निगम की ज्वाइंट कमिश्नर शिखा भगत ने नगर निगम टीम के साथ सोडल मंदिर में एक मीटिंग की और तैयारियों का जायजा लिया। इस मौके पर चड्डा बिरादरी के प्रधान विपिन चड्डा बब्बी, चेयरमैन श्यामलाल चड्डा, कोषाध्यक्ष अनिल चड्डा, यशपाल ठाकुर, उमेश चड्डा, अतुल चड्डा, संजय चड्डा, गणेश चड्डा, मोहिंदर प्रभाकर और राजन शारदा सहित निगम की पूरी टीम भी मौजूद रही। जालंधर से हलचल के लिए संदीप शर्मा की रिपोर्ट। आज श्री सिंह बाबा सोडल मिलर्स के प्रबंधन संबंधी मंदिर के विच आके मीटिंग जिहड़ी है कीती गई है। सोड ट्रस्ट के मैंबरस अते निगम के अधिकारी इत्थे सारे मौजूद सी। जो निगम वालों करवाण वाले प्रबंध हन ऑलरेडी असीं तैयारी शुरू कर दित्ती है, सफाई का काम, पैच वर्क, कोई वेस्ट की लिफ्टिंग करनी हैगी, सारे काम जिहड़े ऑलरेडी चल रहे हैं। आने वाले दिनों के असीं इहनूं होर जिहड़ी है जोरां नाल करांगे ताकि मेले असीं जिहड़ा है बहुत अच्छी तरह प्रबंध कर सकें। की मैम तैयारी नगर निगम वालों तैयारियां कितनी जा रही हैं? नगर निगम वालों पैचवर्क जितने सड़कों का होने वाला पैचवर्क जोड़ा है वो किया जा रहा है, कितने पानी की खड़ा ना हो बारिश करके वो जोड़िया रोड जारी है उन्होंने सफाई जी करवाई गई है। तो कूड़ा जोड़ा है जो पिया होया लिफ्टिंग जी भी करवा रहे हैं रेगूलर, एंड जितनी कोई ट्रिमिंग होने वाली है ट्रीज की वो भी सारी करवा रहे हैं, बाकी आप वेलकम गेट्स जो है वो भी लगवावे। इस साड़ी एक कोशिश पूरी है कि असी मेले में प्लास्टिक भी पूरी बनाइए, सो प्लास्टिक के यूज जोड़ा है वो अवेयरनैस जी है सिंगल यूज प्लास्टिक के अवॉइड करना वो जी अवेयरनैस कैंपेन है वो आप इस मेले के दौरान जो है पूरी करा। हर वर्ष की भांति इस वर्ष भी भगवान वाल्मीकि प्रकट उत्सव 9 अक्टूबर को संपूर्ण भारतवर्ष में श्रद्धा पूर्वक व हर्षोल्लास से मनाया जाएगा। भगवान वाल्मीकि उत्सव कमेटी के पंजाब प्रधान विपिन सब्रवाल की अध्यक्षता में इस वर्ष भी वाल्मीकि जयंती बहुत बड़े स्तर पर मनाई जाएगी। इस संबंध में भगवान वाल्मीकि आश्रम शक्तिनगर में एक भव्य मीटिंग का आयोजन किया गया, जिसमें सभी धर्मों के संत महापुरुष, धार्मिक, राजनीतिक तथा सामाजिक वर्ग से जुड़े प्रतिनिधियों ने भाग लिया। इस मौके पर प्रधान विपिन सब्रवाल ने बताया कि 25 सितंबर को भगवान वाल्मीकि आश्रम शक्तिनगर में एक विश्व शांति हेतु एक विशाल महायज्ञ का आयोजन किया जाएगा, जिससे पहले भगवान वाल्मीकि जी महाराज का गुणगान वीर संदीप कुलरा का कीर्तनी जत्था करेगा। उन्होंने कहा कि हर वर्ष की तरह इस वर्ष भी भगवान वाल्मीकि नाम लेवा संतों को जालंधर से पावन वाल्मीकि तीर्थ, वाल्मीकि आश्रम, अमृतसर के लिए विशाल तीर्थ यात्रा का आयोजन 1 अक्टूबर को तय किया गया है। इस यात्रा में श्रद्धालुओं के लिए 101 बसें, 51 टेम्पो ट्रैवल तथा निजी वाहनों का प्रबंध किया गया है और 8 अक्टूबर को भव्य शोभा यात्रा का आयोजन किया जाएगा, जिसके बाद 9 अक्टूबर को भगवान वाल्मीकि आश्रम शक्तिनगर में संगीत और रोशनी का भव्य आयोजन किया जाएगा, जिसमें भगवान वाल्मीकि महाराज जी का गुणगान प्रसिद्ध कलाकार और धार्मिक झांकियों के रूप में नृत्य के लिए अन्य कलाकार भी शामिल होंगे। इस मौके पर चेयरमैन पुरुषोत्तम सोंदी, यूथ प्रधान लक्की ओबराय, अमृत खोसला, राजू नाहर, शशि शर्मा, रिंकू खोसला, चेतन होंडा, विक्की गिल, गौरव कल्याण, लाडी गिल, मनी सौंधी, मीनाक्षी नाहर, प्रवीण गिल, किरण बैंस, सोनिया गिल और शोभा गिल भी मौजूद रहे। जालंधर से हलचल के लिए कैमरामैन दविंदर के साथ पंकज शर्मा की रिपोर्ट। प्रभु पिता परमात्मा भगवान वाल्मीकि महाराज जी का प्रगट दिवस पूरे विश्व के मनाया जा रहा 9 अक्टूबर को। जालंधर की पवित्र धरती भगवान वाल्मीकि मंदिर अली महल तो हर साल की तरह इस साल भी तीर्थ यात्रा का प्रोग्राम 1 अक्टूबर को बड़ी धूमधाम के नाल मनाया जा रहा,
और 8 अक्टूबर को उत्सव कमेटी वालों हर साल की तरह शोभा यात्रा का भी बड़े तौर पर निर्माण किया जा रहा और 9 अक्टूबर को भगवान वाल्मीकि आश्रम ते अलग अलग मंदिरों च बड़ी धूमधाम के नाल दीपमाला का प्रोग्राम किया जा रहा। अज भगवान वाल्मीकि आश्रम के एक विशाल मीटिंग का आयोजन होया। अज एक विशेष मीटिंग जो शक्ति नगर आश्रम वाल्मीकि आश्रम के जी एक हुई आ कि जो 1 अक्टूबर को कि भगवान वाल्मीकि तीर्थ यात्रा जी विपन सभरवाल जी की अगवाई दे और संत समाज की अगवाई दे जी जलंधर तो अमृतसर वाल्मीकि तीर्थ नतमस्तक हो जा रही आ। इसी तरह जलंधर के 8 तरीक न जी शोभा यात्रा निकल रही है उसी तरह भगवान वाल्मीकि उत्सव कमेटी जलंधर की शोभा यात्रा भी वध चढ़ के हिस्सा लूगी और 9 तरीक न जड़ा भगवान वाल्मीकि महाराज का जड़ा प्रगट उत्सव आ वो बड़े धूमधाम जलंधर च मनाया जाऊगा। और साड़ी बेनती आ जो देशों विदेशों जोड़े लोग बैठे साढ़े और उन्हां सारिआं नूं प्रयास करना चाहिए ये जी एक यात्रा कि आने वाले समय के एक इतिहासिक यात्रा बन जाए कि हर साल हज़ारा नहीं लखा नहीं करोड़ों की गिनती दे जिहड़े लोग आ कि प्रगट दिवस तो पहलों जिहड़े तीरथ एक यात्रा की जाए कि जिहदे नाल लोगों नूं पता लगे साडी आने वाली पीढ़ी नूं पता लगे कि साडे जिहड़े ईस्ट आ जिहड़े पंजाब दे विच साडा एक बहुत वड्डा एक मक्का आ जिहनूं आपां वाल्मीकि तीरथ दे नां तों जाणदे आ और उत्थे नतमस्तक होण जाके और फिर मैं देशों विदेशों के जो लोग बैठे आ उन्हां नूं प्रगट दिवस दीआं लख लख वधाईआं दिंदा और सारे शहर वासियों नूं और पंजाब वासियों नूं ये बेनती करदा कि जिथे जिथे भी साडी ये आवाज़ पहुँचती आ कि कमेटी के नाल संपर्क करो और जिन्हां को अपने व्हीकल है गया वह नाल चल के यात्रा दे नाल चल के अमृतसर वाल्मीकि तीर्थ नतमस्तक होन। जय वाल्मीकि हर हर वाल्मीकि। अध्यापक दिवस के अवसर पर अध्यापकों को पूरा मान सम्मान दिया जाता है। वहीं बठिंडा के नॉर्थ एस्टेट में स्थित आस्था 7 स्टार की तरफ से चलाए जा रहे स्पेशल बच्चों के स्कूल में भी अध्यापकों और बच्चों ने मिलकर ये दिन मनाया जिसमें बच्चों ने अध्यापकों को गिफ्ट दिए। इस मौके पर स्कूल की चेयरपर्सन सुमन पराशर ने अध्यापिका पूर्णिमा सिंह और मलकीत सिंह को ट्रॉफी देकर सम्मानित भी किया। गौरतलब रहे कि आस्था 7 स्टार दिव्यांग बच्चों का स्कूल है जो पिछले काफी सालों से यहां पर इन बच्चों को शिक्षा दे रहा है। बठिंडा से हलचल के लिए नरेश कुमार की रिपोर्ट। हां जी, मैं सुमन पराशर आस्था 7 स्टार दे स्कूल नो रन कर रही हूं ते यह स्पेशल बच्चों का स्कूल है जिदे विच असी टीचर डे सैलीब्रेट किया। इस दे विच टीचर्स नू असी इंजॉय कराउण दे तौर ते असी बच्चों के नाल डांस किया ते गिफ्ट वजो फ्लावर्स दे के असी उन्हां नू गिफ्ट दे नाल सम्मानित किया गया। जालंधर छावनी के गुरुद्वारा श्री गुरु सिंह सभा की ओर से श्री गुरु नानक देव जी महाराज का विवाह पर्व बड़ी ही श्रद्धा सहित मनाया गया। तो वहीं सचिव सतविंदर सिंह मिंटू ने बताया कि श्री गुरुद्वारा साहिब में श्री रहरास जी के पाठ के उपरांत दीवान भी सजाए गए जिसमें प्रसिद्ध रागी जत्थों द्वारा समूह संगत को गुरु चरणों से जोड़ा गया। इस दौरान श्री गुरुद्वारा साहिब के प्रधान जोगिंदर सिंह टीटू ने आए हुए सभी लोगों का धन्यवाद भी किया। इस मौके पर सतपाल सिंह बेदी, विक्की चड्डा, अवतार सिंह महाजन, जसप्रीत सिंह और जितेंद्र राजू इत्यादि मौजूद रहे। जालंधर कैंट से हलचल के लिए जतिन राजपूत की रिपोर्ट। वाहिगुरु जी का खालसा, वाहिगुरु जी की फतेह। अज साहिब श्री गुरु नानक के वारस सच्चे पातशाह के ब्याह पुरब पूरे संसार के समूह सिख कौम समूह गुरु नानक नाम देवा साहब संगत वालों जोशो खरोश के नाल मनाया जा रहा है जिसके संबंध में वक् वक् इलाकों तो नगर कीर्तन निकल रहे संगत आनंद माण रहे हैं। उसके संबंध में गुरुद्वारा प्रबंधक कमेटी वालों लिखे गए प्रोग्राम संगत ने भारी गिनती में हाजरिया भर के साहब श्री गुरु नानक देव सच्चे पातशाह ने आशीर्वाद प्राप्त किए हैं और अज के इस मुबारक समय उपर समूह साहब संगत समूह इलाका निवासी साहब संगत साहब श्री गुरु नानक देव सच्चे पातशाह के ब्याह पुरब दियां बधाइयां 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 गुरसिखां मन बधाइयां। वाहेगुरु जी का खालसा, वाहेगुरु जी की फतेह। अज गुरद्वारा सिंह सभा जलंधर छावनी वालों गुरु नानक देव जी महाराज जी के ब्याह पुरब के उत्ते गुरद्वारा सिंह सभा जलंधर छावनी विखे दीवान सजाए गए जिस विच हूं मा के संगत ने आके गुरु महाराज जी के दर्शन किए। असी समूह साध संगत के तह दिलों धन्यवादी हाँ जिन्होंने ब्याह पुरब के पहुँच के गुरु महाराज की खुशियां प्राप्त की। जालंधर छावनी में शिक्षक दिवस बड़े ही हर्षोल्लास के साथ मनाया गया।
इस मौके पर विशन दास, सुरेश अग्रवाल और राम सिंह ने मुख्य अतिथि के रूप में शामिल होकर छात्रों को संबोधित करते हुए कहा कि जिस प्रकार एक पक्की नींव ही सुदृढ़ भवन का निर्माण करती है, ठीक उसी प्रकार शिक्षक छात्र रूपी नींव को सुदृढ़ कर उस पर भविष्य में सफलता रूपी भवन खड़ा करने में सहायता करता है। एक शिक्षक ही है जो मनुष्य को सफलता की बुलंदियों तक पहुंचाता है और जीवन में सही और गलत को परखने का तरीका बताता है। इस मौके पर मैनेजर संजीव गुप्ता ने भी अपने विचार पेश किए। इस अवसर पर मुख्य अध्यापिका संध्या कौशल ने कहा कि वर्ष 1962 से प्रत्येक वर्ष हम सब सर्वपल्ली राधाकृष्णन के जन्म दिवस को शिक्षक दिवस के रूप में मनाते हैं। वह एक महान दार्शनिक थे और शिक्षा के क्षेत्र में उनका अहम योगदान था। इस मौके पर प्रधान चंद्र गुप्ता ने आए हुए सभी लोगों का आभार व्यक्त किया। इस मौके पर प्रेम गुप्ता, सारिका गुप्ता सहित अन्य स्टाफ सदस्य भी मौजूद रहे। जालंधर कैंट से जतिन राजपूत की रिपोर्ट। आज हमारे स्कूल में शिक्षक दिवस बड़े धूमधाम से मनाया गया, जिसमें आज मुख्य अतिथि के रूप में श्री विशन दास जी ने शिरकत की और जिन्होंने डॉक्टर सर्वपल्ली राधाकृष्णन के जन्म दिवस के बारे में बताया कि किस तरह से उन्होंने अपने जन्मदिन को शिक्षक दिवस के रूप में लोगों को समर्पित किया। हमारे स्कूल में आज बच्चों ने बड़ा रंगारंग कार्यक्रम प्रस्तुत किया और दूसरे बच्चों ने उसको बड़े हर्षोल्लास से आनंद उठाया। और बाद में हमारे स्कूल के मैनेजर श्री संजीव गुप्ता जी और प्रधान श्री चंद्र गुप्ता जी ने आए हुए मेहमानों का धन्यवाद किया और बाद में सभी ने जलपान ग्रहण किए। और अब अंत में हलचल की गतिविधियों पर एक नजर फिर से। भवानीगढ़ के नजदीकी गांव घराचों में जमीनी विवाद को लेकर किसान यूनियन और पुलिस प्रशासन हुए आमने सामने। लगभग आधा दर्जन नेताओं को किया गिरफ्तार। पठानकोट में कृषि विभाग के अधिकारियों की ओर से किसानों को किया जा रहा जागरूक। धान की फसल में कोनोविडर का प्रयोग करने के लिए किया प्रेरित। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।